स्ट्रगल कौन नहीं करता यार, हर बंदा स्ट्रगल करता राइट। डोंट एवर क्विट, तुहानूं अपना घर पहला देखना पैना है। जे तुसीं अपना घर छड्ड के लोगों के पिछे लग के कुछ करोगे तो न्यूयॉर्क दे विच अपने ज्वैलरी स्टोर आ ठीक है जी, इन्हां दे गुजरात दे विच वड्डे वड्डे लोकां ने तो पहला मेरी जुत्तियां वाले कहना नहीं बैठ गया शो खोल के गुरबाणी जो थानू सीखन नू मिल रहा है थानू बंदा इंसान किदां दा बनना थानू। कहिंदा मेरी ना फैमिली ने मैनू पुछ कीता मैं क्यों, कहिंदा लास्ट ईयर है मेरा जिहड़ा जिगरी यार सी बचपन तो जिहड़ा यार सीगा ना उहने सुसाइड कर लिया लास्ट ईयर। मेरे लिए केड़ी चीज वधिया आ, मैनू जे सानू कोई चीज गलत लगदी आ लाइक वी नीड टू एनकरेज टू से नो, कि मैं जे अपने फ्रेंड्स भी इन्फ्लुएंस सोसाइटी फ्रेंड पीयर प्रेशर कह लो जे सानू कोई कह रहा है वी नीड टू हैव इनफ कह लो कि एम्पावरमेंट कि नहीं मैं नहीं जाना चाहता। मेंटली आई वॉज देयर कि नहीं, आई वॉज ऑलमोस्ट देयर कि नहीं हूँ नहीं मेरे तो होना आई एम गोइंग टू क्विट, आई वॉज एट दैट पॉइंट। जब मैं कुछ यह कर ली मे बी आई वुड हैव बीन वन ऑफ दोज न्यूज़ से पढ़ना सी। सो ही इज़ द वर्ल्ड्स टॉप ब्रेन सर्जन कह लो, तो जो एक गल दसी ना कहना जिन्हें अपनी ब्रेन डिवेलपमेंट करनी है वह बंदा की करे दो चीज़ा फॉलो करे। इट्स साड़ी जर्नी आ, असी जाना कल नू जिथे जाना, इंटरनेशनल स्टूडेंट स्पेसीफिकली कुड़ियां आंदियां वा है ना, तो कित ना कि आई थिंक कि एक वल्नरेबल उन्होंने बहुत समझा जाता। सत श्री अकाल जी, वेलकम बैक टू द अनमोल चोपड़ा शो। पहला तो सारे का बहुत बहुत धन्यवाद जिन्होंने भी कह लो हले तक सबसक्राइब लिया लाइक तो शेयर किया। सो मैं इदा लगता कि मेरे लिए उही एक तरह बूस्ट है, जो कह लो मैनू इदा लग रहा है कि मैं कुछ ठीक कर रहा जिंदगी दे विच। सो जिहड़ी अज का जिहड़ा पार्ट टू आ कह लो अर्शदीप ना पिछले पार्ट दे विच इन्नियां गल्लां करके इदा लगा कि यार बहुत ज्यादा वड्डा टॉपिक आ ही मेंटल हैल्थ, एंड मेंटल हैल्थ नू डिस्कस जिन्ना मर्जी करी चलो जे असीं उहनू फॉलो नहीं ना करांगे जिहड़ियां गल्लां सानू करनियां चाहीदियां एज कह लो कि टीनएजर यूथ जो भी आपां अपने नू उहदे बारे थोड़ी जी होर नॉलेज चाहीदी है, एंड जदों असीं किसे नाल रिलेट करदे आ असीं उस चीज़ नू कर पाने आ, एंड उहदे विच असीं सक्सैस कह लो असीं जल्दी सक्सैसफुल हो जांदे आ। So, welcome back again. सोशल मीडिया ते इन्फ्लुएंस हो गई कि उत्थे ते इदां आ असीं तां जी उही चीज़ ना जिद्दां तुसीं कहा कि सब कुछ नहीं मिल सकदा, असीं चीज़ां ही लाइफ स्टाइल ही उही प्रमोट करदा वा कि जे तुहाडे कोल घर नहीं हैगा जे तुहाडे कोल इत्थे आ के तुसीं अपना गड्डी नहीं लई वधिया या फिर तुहाडे कोल ब्रांडेड तुसीं अपना फोटोशूट करा के नहीं पाया तां you haven't had any success in your life. ਅਸੀਂ ਸਕਸੈਸ ਨੂੰ ਉਹ ਇੱਕ ਡਿਸਕ੍ਰਿਪਸ਼ਨ ਦੇ ਦੇ ਲੇਬਲ ਦੇ ਦਿੱਤਾ ਵਾ ਵੀ ਇਹ ਸਕਸੈਸ ਆ, ਜੇ ਤੁਹਾਡੇ ਤੋਂ ਇਹ ਨਹੀਂ ਹੈਗਾ ਤੁਹਾਡੇ ਤੋਂ ਕੁਛ ਨਹੀਂ ਹੈਗਾ। ਬਟ ਸਾਡੇ ਸਾਰਿਆਂ ਦੀ ਅਸੀਂ ਬੈਕਗਰਾਊਂਡ ਡਿਫਰੈਂਟ ਤੋਂ ਆਉਂਦੇ ਹਾਂ, ਕੋਈ ਆਪਣੇ ਅਸੀਂ ਵੀ ਹੁਣ ਹਰ ਇੱਕ ਦੀ ਲਾਈਫ ਦੇ ਹਰ ਮੋੜ 'ਤੇ ਕੁਛ ਨਾ ਕੁਛ ਨਵਾਂ ਹੋ ਜਾਂਦਾ ਆ। ਸੋ ਵੀ ਨੀਡ ਟੂ ਉਹ ਕਹਿੰਦੇ ਚਾਦਰ ਵੇਖ ਕੇ ਪੈਰ ਪਸਾਉਣੇ, ਸਾਨੂੰ ਆਪਣੇ ਡਿਸੀਜਨ ਜਿਹੜੇ ਆ ਆਪਣੇ ਘਰ ਦੀ ਸਿਚੁਏਸ਼ਨ ਸਰਕਮਸਟੈਂਸਿਸ ਉਹਨਾਂ ਦੇ ਬੇਸ 'ਤੇ ਲੈਣੇ ਚਾਹੀਦੇ ਆ, ਰਾਦਰ ਦੈਨ ਕਿ ਸੋਸਾਇਟੀ ਦੇ ਪ੍ਰੈਸ਼ਰ 'ਚ ਆ ਕੇ। ਬਿਕੋਜ਼ ਕੋਈ ਬੰਦਾ ਕਹਿੰਦਾ ਵਾ ਕਿ ਨਹੀਂ ਤੇਰੇ ਲਈ ਆਹ ਸਹੀ ਨਹੀਂ ਆ, ਤੁਹਾਨੂੰ ਆਪਣਾ ਘਰ ਪਹਿਲਾਂ ਦੇਖਣਾ ਪੈਣਾ ਆ। ਜੇ ਤੁਸੀਂ ਆਪਣਾ ਘਰ ਛੱਡ ਕੇ ਲੋਕਾਂ ਦੇ ਪਿੱਛੇ ਲੱਗ ਕੇ ਕੁਛ ਕਰੋਗੇ ਤਾਂ ਆਫਕੋਰਸ ਉੱਥੇ ਤਾਂ ਫਿਰ ਉੱਥੇ ਤਾਂ ਨੁਕਸਾਨ ਹੀ ਨੁਕਸਾਨ ਆ ਨਾ, ਉਹ ਉੱਥੇ ਕੋਈ ਫਾਇਦਾ ਨਹੀਂ ਹੋਣਾ। ਐਂਡ ਇਹ ਚੀਜ਼ ਕਿ ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਹੁਣ ਹਰ ਕੋਈ ਬੰਦਾ ਸਕਸੈਸ ਦੀ ਗੱਲ ਕਰਦੇ ਹਾਂ, ਕਿਸੇ ਲਈ ਇੱਕ ਕਹਿੰਦੇ ਨਾ ਵੀ ਆਪਣੇ ਘਰ 'ਚੋਂ ਗਰੀਬੀ ਚੱਕਣੀ ਹੀ ਇੱਕ ਸਕਸੈਸ ਹੋ ਸਕਦੀ ਆ, ਕਿਸੇ ਲਈ ਐਜ਼ ਅ ਪਰਸਨ ਗਰੋ ਕਰਨਾ ਸਕਸੈਸ ਹੋ ਸਕਦਾ ਵਾ ਕਿ ਨਹੀਂ ਮੈਂ ਬਹੁਤ ਲੌਂਗ ਵੇ ਆ ਗਿਆ ਹਾਂ। ਬਟ ਅਸੀਂ ਕੀ ਕਰਦੇ ਹਾਂ, ਅਸੀਂ ਸਿਰਫ ਬਾਹਰੋਂ ਬਾਹਰੋਂ ਬੰਦੇ ਨੂੰ ਜੱਜ ਕਰ ਲੈਂਦੇ ਹਾਂ ਕਿ ਉਹੀ ਉਹ ਸਾਡਾ ਮਾਇੰਡ ਸੈਟ ਆਪਣੀ ਕਮਿਊਨਿਟੀ ਦਾ ਹੀ ਆ ਕਿ ਇਹ ਬੰਦੇ ਨੂੰ ਦੇਖੋ ਓਬਜ਼ਰਵ ਜਿੱਦਾਂ ਦਾ ਲੱਗਦਾ ਹੈ ਉਹਦੇ ਆਊਟਸਾਈਡ ਵਰਜ਼ਨ ਤੋਂ, ਆਊਟਸਾਈਡ ਵਰਜ਼ਨ ਤੋਂ ਇਫ ਜੇ ਇਹਨੇ ਵਧੀਆ ਕੱਪੜੇ ਪਾਏ ਵਧੀਆ ਗੱਡੀ ਆ ਇਹਨੂੰ ਫੋਲੋ ਕਰੋ ਕਿਉਂਕਿ ਇਹਦੇ ਕੋਲ ਤਾਂ ਸਭ ਕੁਛ ਹੈਗਾ ਆ। ਭਾਵੇਂ ਉਹ ਅੰਦਰੋਂ ਬੰਦੇ ਨੂੰ ਕੁਛ ਨਹੀਂ ਪਤਾ, ਅੰਦਰੋਂ ਬੰਦਾ ਸਭ ਦ ਸ਼ੈਲੋ ਮਾਇੰਡ ਕਹਿ ਲਓ ਹੈ ਨਾ, ਅਤੇ ਪਰ ਉਹ ਬੰਦਾ ਜਿਹੜਾ ਆ ਅਸੀਂ ਉਹਦੇ ਪਿੱਛੇ ਲੱਗ ਜਾਂਦੇ। ਪਰ ਇਹ ਮੈਨੂੰ ਲੱਗਦਾ ਥੋੜ੍ਹੀ ਜਿਹੀ ਆਪਣੀ ਜ਼ਿਆਦਾ ਆਪਣੀ ਕਮਿਊਨਿਟੀ 'ਚ ਥੋੜ੍ਹਾ ਜਿਹਾ ਜ਼ਿਆਦਾ ਹੋ ਰਿਹਾ। ਮੈਂ ਨਾ ਕੱਲ੍ਹ ਇੱਕ ਚੀਜ਼ ਸੁਣਦਾ ਪਿਆ ਸੀ, ਕਹਿੰਦੇ ਕਿ ਗੁਜਰਾਤ ਦੇ ਵਿੱਚ ਜਦੋਂ ਤੁਸੀਂ ਜਾਂਦੇ ਆ ਨਾ ਉੱਥੇ ਫੁੱਟਪਾਥ ਦੇ ਉੱਤੇ ਸ਼ਾਮ ਨੂੰ ਉੱਥੇ ਵੱਡੇ ਤੋਂ ਵੱਡਾ ਬਿਜ਼ਨਸਮੈਨ ਆਉਂਦਾ ਔਡੀ ਜੈਗੁਆਰ ਬੀ ਐਮ ਦੇ ਵਿੱਚ ਆਪਣਾ ਘਰੋਂ ਫੂਡ ਬਣਾ ਕੇ ਲੈ ਕੇ ਆਉਂਦੇ, ਫੁੱਟਪਾਥ ਦੇ ਉੱਤੇ ਬਹਿ ਕੇ ਖਾਂਦੇ ਆ ਸਾਰੇ ਜਾਣੇ। ਉਹ ਕੀ ਕਰਦੇ ਆ ਗੈਟ ਟੂਗੈਦਰ ਉਹਨਾਂ ਦੀ, ਕਹਿੰਦੇ ਤੁਸੀਂ ਉਹਨਾਂ ਦਾ
ਜੇ ਤੁਸੀਂ ਕੋਲੋਂ ਲੰਘਦੇ ਨਾ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇਹਨਾਂ ਬੰਦਿਆਂ ਦੇ ਨਿਊਯਾਰਕ ਦੇ ਵਿੱਚ ਆਪਣੇ ਜਵੈਲਰੀ ਸਟੋਰਸ ਆ, ਠੀਕ ਹੈ ਜੀ, ਇਹਨਾਂ ਦੇ ਗੁਜਰਾਤ ਦੇ ਵਿੱਚ ਇੰਨੇ ਵੱਡੇ ਵੱਡੇ, ਕਿਉਂ? ਕਿਉਂਕਿ ਉਹਨਾਂ ਦੇ ਵਿੱਚ ਠਹਿਰਾਵ ਆਇਆ ਹੋਇਆ, ਬਿਲਕੁਲ, ਹੈ ਨਾ? ਐਂਡ ਈਵਨ ਉਹ ਠਹਿਰਾਵ ਹਰੇਕ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ, ਬਟ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਆਈ ਥਿੰਕ ਦੈਟ ਇਜ਼ ਲੀਡਿੰਗ ਅਸ ਟੂਵਰਡਸ ਐਡਿਕਸ਼ਨ, ਬਿਲਕੁਲ, ਕ੍ਰਾਈਮ ਰੇਟ ਦੇਖੋ ਕਿਉਂ ਵੱਧ ਰਿਹਾ ਹੈ, ਆਫਕੋਰਸ ਇਹੀ ਤਾਂ ਰੀਜ਼ਨ ਹੈ ਨਾ, ਕਿਉਂਕਿ ਸਾਡਾ ਪੇਸ਼ੈਂਸ ਲੈਵਲ ਨਹੀਂ ਹੈਗਾ, ਹੁਣ ਅਸੀਂ ਵੇਟ ਕਰਕੇ ਰਾਜ਼ੀ ਨਹੀਂ ਹੈਗੇ, ਅਤੇ ਇਹ ਕਿਉਂ ਹੋ ਰਿਹਾ ਵਾ? ਹੁਣ ਤੁਸੀਂ ਦੇਖੋ, ਰਿਐਲਟਰ ਧੱਕਾ ਕਰ ਰਹੇ, ਹੁਣ ਹਰ ਇੱਕ ਕੋਈ ਇਮੀਗ੍ਰੇਸ਼ਨ ਕੰਸਲਟੈਂਟ ਦਾ ਲਾਇਸੈਂਸ ਆ, ਹਰ ਇੱਕ ਕੋਈ ਰਿਐਲਟਰ ਦਾ ਲਾਇਸੈਂਸ ਆ, ਹੁਣ ਸਾਰਿਆਂ ਨੇ ਕੰਮ, ਮਤਲਬ ਉਹ ਇੱਕ ਕਹਿੰਦੇ ਨਾ ਇੱਕ ਫੇਸ ਦਿਖਾਉਣ ਲਈ ਕਿ ਅਸੀਂ ਵੀ ਦਿਸ ਇਜ਼ ਹੂ ਵੀ ਆਰ, ਅਤੇ ਹੁਣ ਉਹਨਾਂ ਨੇ ਆਪਣੇ ਘਰ ਵੀ ਚਲਾਉਣੇ ਆ, ਅਤੇ ਉਹ ਚਲਾਉਣ ਲਈ ਉਹਨਾਂ ਨੇ ਦੂਜਿਆਂ ਨਾਲ ਧੱਕਾ ਕਰਨਾ ਆ ਕਿ ਨਹੀਂ, ਹੁਣ ਜੀ ਰਾਈਟ ਨਾਓ ਇਜ਼ ਦਾ ਬੈਸਟ ਟਾਈਮ ਟੂ ਗੈਟ ਦਿਸ, ਉਹਨਾਂ ਨੇ ਨਹੀਂ ਤੁਹਾਡਾ ਦੇਖਣਾ ਵੀ ਹਾਂ ਤੁਸੀਂ ਕਿਹੜੀ ਸਿਚੁਏਸ਼ਨ 'ਚ ਹੋ, ਉਹਨਾਂ ਨੇ ਤੁਹਾਨੂੰ ਇਨਫਲੂਐਂਸ ਕਰਨਾ ਕਿ ਜਸਟ ਟੂ ਗੈਟ ਦੇਅਰ ਓਨ ਪ੍ਰੋਫਿਟ, ਇਹ ਆਪਣੀ ਸਮਝ ਹੋਣੀ ਚਾਹੀਦੀ ਆ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਵਾ, ਇਟਸ ਆਲ ਅਬਾਊਟ ਡਿਸਕਵਰਿੰਗ ਯੂਅਰ ਸੈਲਫ, ਨੋਇੰਗ ਯੂਅਰ ਸੈਲਫ, ਟੇਕਿੰਗ ਅ ਮਿਨਟ, ਸਿੱਟ ਵਿਦ ਯੂਅਰ ਸੈਲਫ, ਥਿੰਕ ਅਬਾਊਟ ਇਟ ਕਿ ਤੁਹਾਨੂੰ ਇਸ ਚੀਜ਼ ਦੀ ਰਾਈਟ ਨਾਓ ਲੋੜ ਹੈਗੀ ਆ, ਜੇ ਨਹੀਂ ਵੀ ਹੋਊਗਾ, ਜੇ ਤੁਹਾਡੇ ਕੋਲ, ਜੇ ਤੁਸੀਂ ਅਫੋਰਡ ਨਹੀਂ ਕਰ ਸਕਦੇ ਇੱਧਰੋਂ ਲੋਨ ਚੱਕ ਉੱਧਰੋਂ ਲੋਨ ਚੱਕ, ਉਹ ਚੀਜ਼ਾਂ ਕਰਕੇ ਤੁਸੀਂ ਉਸ ਵਿੱਚ ਫਸਣਾ ਚਾਹੁੰਦੇ ਆ, ਬਿਕੋਜ਼ ਲੌਂਗ ਟਰਮ ਜਾ ਕੇ ਤੁਹਾਨੂੰ ਫਾਇਦਾ ਹੋਣਾ ਆ, ਜੇ ਅਸੀਂ ਅੱਗੇ ਦਾ ਫਿਊਚਰ ਦਾ ਜ਼ਿਆਦਾ ਸੋਚਣ ਲੱਗ ਪੈਂਦੇ ਹਾਂ ਤਾਂ ਅਸੀਂ ਆਪਣਾ ਪ੍ਰੈਜੈਂਟ ਜਿਹੜਾ ਆ ਉਹ 'ਚ ਸਟੱਕ ਹੋ ਜਾਂਦੇ ਹਾਂ, ਅਤੇ ਉਹ ਪ੍ਰੈਜੈਂਟ ਜਦੋਂ ਸਟੱਕ ਹੋ ਗਿਆ ਆਪਣੇ ਆਪ ਨੂੰ ਇੰਨੀਆਂ ਟੈਨਸ਼ਨਾਂ ਦੇ ਲਈਆਂ, ਫਿਰ ਉਹ ਪ੍ਰੈਜੈਂਟ ਨੂੰ ਸੋਲਵ ਕਰਨ ਲਈ ਅਸੀਂ ਫਿਰ ਹੋਰ ਭੱਜਦੇ ਹਾਂ ਕਿ ਹੁਣ ਮੈਂ ਇਹਨੂੰ ਕਿੱਦਾਂ ਕਰਾਂ, ਤਾਂ ਅਸੀਂ ਆਪਣੀਆਂ ਪ੍ਰੋਬਲਮਸ ਖੁਦ ਕ੍ਰੀਏਟ ਕਰਦੇ ਹਾਂ, ਜਾਲ ਦੇ ਵਿੱਚ ਅਸੀਂ ਆਪ ਹੀ ਫਸ ਜਾਂਦੇ ਹਾਂ, ਅਤੇ ਜੇ ਉਹੀ ਅਸੀਂ ਇੱਕ ਮਿੰਟ ਉਹੀ ਠਹਿਰਾਵ ਲੈ ਕੇ ਸੋਚੀਏ, ਆਪਣੇ ਨਾਲ ਬੈਠੀਏ, ਗੱਲ ਕਰੀਏ ਕਿ ਹਾਂ ਮੈਨੂੰ ਕਿਹੜੀ ਚੀਜ਼ ਦੀ ਰਾਈਟ ਨਾਓ ਲੋੜ ਆ, ਮੇਰੀ ਫੈਮਿਲੀ ਲਈ ਕੀ ਬੈਸਟ ਹੈਗਾ ਵਾ ਰਾਈਟ ਨਾਓ, ਤਾਂ ਆਈ ਥਿੰਕ ਸਪੈਸ਼ਲੀ ਆਪਣੇ ਲਈ, ਮੈਨੂੰ ਲੱਗਦਾ ਕਿ ਆਪਾਂ ਇਕੱਲੇ ਆਏ ਹਾਂ, ਇਕੱਲੇ ਹੀ ਜਾਣਾ ਵਾ, ਸੋ ਉਹ ਚੀਜ਼ ਪੈਸਾ ਵੀ ਨਾਲ ਨਹੀਂ ਜਾਣਾ, ਤੁਹਾਨੂੰ ਜਿੱਥੇ ਆਪਾਂ ਮੈਂਟਲ ਹੈਲਥ ਦੀ ਗੱਲ ਕਰਦੇ ਹਾਂ, ਆਪਾਂ ਨੂੰ ਇਹ ਚੀਜ਼ ਨੂੰ ਆਪਾਂ ਇੰਪੋਰਟੈਂਸ ਨਹੀਂ ਦੇ ਰਹੇ, ਪਰ ਦੇਣੀ ਚਾਹੀਦੀ ਆ, ਸਾਨੂੰ ਇੱਕ ਲਾਈਫ ਆ ਸਾਡੀ ਕਿ ਸਾਨੂੰ ਪੀਸ ਕਿੱਥੇ ਮਿਲਦਾ ਆ, ਸਾਨੂੰ ਸਾਡੇ ਲਈ ਰਾਈਟ ਨਾ ਕਿਹੜੀ ਚੀਜ਼ ਵਧੀਆ ਆ, ਹੁਣ ਆਪਾਂ ਕੀ ਕਰਦੇ, ਆਪਾਂ ਧੱਕਾ ਕਰਦੇ ਹਾਂ ਕਿ ਮੇਰੇ ਕੋਲ ਆ ਮੈਨੂੰ ਆਹ ਚੀਜ਼ ਚਾਹੀਦੀ, ਹੁਣ ਆਪਾਂ ਧੱਕ ਪੁਸ਼ ਕਰਨਾ ਆਪਣੀ ਬੋਡੀ ਨੂੰ, ਹੁਣ ਕਿੰਨਾ ਕੁ ਚਿਰ ਬੋਡੀ ਜਿਹੜੀ ਤੁਹਾਡਾ ਸਾਥ ਦੇ ਦੂਗੀ, 7-7 ਦਿਨ ਕੰਮ ਕਰਕੇ, ਜਾਂ ਫਿਰ ਇੱਕ ਪੁਆਇੰਟ 'ਤੇ ਤੁਹਾਡੇ ਕੋਲ ਐਨਰਜੀ ਹੈਗੀ ਆ ਤੁਸੀਂ ਕਰ ਲਉਂਗੇ, ਬਟ ਲੌਂਗ ਟਰਮ ਉਹਨੇ ਤੁਹਾਡੇ 'ਤੇ ਇਫੈਕਟ ਕਰਨਾ। ਮੈਂ ਇੱਦਾਂ ਦੇ ਵੀ ਬੰਦੇ ਦੇਖੇ ਆ, ਅਤੇ ਯਕੀਨੀ ਮੰਨਣਾ, ਦੋ ਦੋ ਸ਼ਿਫਟਾਂ ਲਾ ਰਹੇ ਆ, ਠੀਕ ਹੈ ਜੀ, ਦਿਨ ਰਾਤ, ਬਹੁਤ ਵਧੀਆ ਗੱਲ ਹੈ ਯਾਰ, ਕੰਮ ਕਰਨਾ ਹੈ ਕੰਮ ਕਰਾਂਗੇ, ਦਿਸ ਇਜ਼ ਦਾ ਏਜ, ਐਗਜੈਕਟਲੀ, ਬਟ ਉਹ ਪੈਸਾ ਜਾ ਕਿੱਥੇ ਰਿਹਾ, ਹੁਣ ਅਗਲੇ ਦਿਨ ਜੂਆਂ ਖੇਡੀ ਜਾਂਦੇ, ਅਸੀਂ ਦਾਰੂ ਪੀ ਰਹੇ ਹਾਂ ਰੋਜ਼, ਠੀਕ ਹੈ, ਉਹ ਯਾਰ ਚੀਜ਼ਾਂ ਮੇਰੇ ਸਾਨੂੰ ਉਹ ਅੱਜ ਦੀ ਮਾਡਰਨਾਈਜੇਸ਼ਨ ਲਾਈਫ ਦੇ ਵਿੱਚ ਨਾ, ਕਿਉਂਕਿ ਹੁਣ ਆਪਾਂ ਜੇ ਆਪਾਂ ਹੁਣ ਇਹ ਗੱਲ ਕਰੀਏ ਨਾ ਕਿ ਦਾਰੂ ਨਾ ਪੀਓ, ਲੋਕਾਂ ਨੇ ਤਾਂ ਪਹਿਲਾਂ ਮੇਰੇ ਜੁੱਤੀਆਂ ਕਹਿਣਾ ਬੈਠ ਗਿਆ ਸ਼ੋਅ ਖੋਲ੍ਹ ਕੇ ਦਾਰੂ, ਉਹ ਮੈਨੂੰ ਲੱਗਦਾ ਮਾਡਰਨਾਈਜੇਸ਼ਨ ਦਾ ਇੱਕ ਪਾਰਟ ਆ, ਬਟ ਉਹ ਪਾਰਟ ਦਾਰੂ ਦੀ ਗੱਲ ਕੀਤੀ, ਕੋਈ ਕਿਸੇ ਨੂੰ ਬਾਹਰ ਰੈਸਟੋਰੈਂਟ 'ਤੇ ਬੈਠਾ ਦਾਰੂ ਦੀ ਬੋਟਲ ਪੀਂਦਾ, ਵਧੀਆ ਘੜੀ ਲਾ ਕੇ ਬੈਠਾ ਪੀਂਦਾ, ਉਹ ਦੇਖੂਗੇ ਤੇ ਕਹਿਣਾ ਯਾਰ ਮੈਂ ਵੀ ਉਸ ਜਗ੍ਹਾ ਬਹਿਣਾ ਆ, ਪਰ ਸਾਨੂੰ ਨਹੀਂ ਪਤਾ ਕਿ ਉਹਦੇ ਦਿਮਾਗ 'ਚ ਕੀ ਚੱਲ ਰਿਹਾ, ਉਹ ਮੇ ਬੀ ਇਸ ਲਈ ਪੀ ਰਿਹਾ ਕਿ ਉਹਨੂੰ ਹੀ ਇਜ਼ ਲਾਈਕ ਯੂ ਨੋ ਫਰਸਟ੍ਰੇਟਿਡ ਵਿਦ ਹਿਜ਼ ਕਰੰਟ ਸਿਚੁਏਸ਼ਨ, ਜਾਂ ਫਿਰ ਉਹਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹਨੂੰ ਕੋਪ ਅਪ ਕਰਨ ਲਈ ਹੀ ਇਜ਼ ਸਿਟਿੰਗ ਦੇਅਰ, ਉਹੀ ਨਾ ਕਿ ਸਾਨੂੰ ਇੱਕ ਇਨਰ ਜਿਹੜੀ ਇੱਕ ਉਹ ਹੈ ਨਾ ਇਨਰ ਸੈਲਫ, ਸਾਨੂੰ ਸਮਝਣਾ ਚਾਹੀਦਾ ਵਾ ਕਿ ਦੇਰ ਇਜ਼ ਸੋ ਮੱਚ ਮੋਰ, ਉੱਥੇ ਸਪਿਰਚੁਐਲਿਟੀ ਵੀ ਆਉਂਦੀ ਆ, ਬਹੁਤ ਸਾਰੀਆਂ ਚੀਜ਼ਾਂ ਇਕੱਠੀਆਂ ਹੁੰਦੀਆਂ, ਪਰ ਯੂ ਨੀਡ ਟੂ ਲਾਈਕ ਮਟੀਰੀਅਲਿਸਟਿਕ ਵਰਲਡ ਤੋਂ ਬਾਹਰ ਆ ਕੇ ਤੁਹਾਨੂੰ ਜਿਹੜੀਆਂ ਆ ਇੱਕ ਕੰਪੈਸ਼ਨ ਇੱਕ ਉਹ ਦਿਖਾਉਣਾ ਪੈਣਾ ਆ ਜ਼ਿੰਦਗੀ 'ਚ। ਜਦੋਂ ਸਾਡਾ ਜਿਹੜਾ ਗਰੁੱਪ ਸੀਗਾ ਨਾ, ਅਸੀਂ ਸਾਡਾ 10 ਜਣਿਆਂ ਦਾ ਗਰੁੱਪ, ਮਾਲਕ ਨੌਕ ਔਨ ਦਾ ਵਰਡ, ਉਹ ਗਰੁੱਪ ਅੱਜ ਵੀ ਸਾਡਾ ਨਾਲ ਆ ਰਹੀ, ਸਾਡੇ ਗਰੁੱਪ ਦੇ ਵਿੱਚ ਇੱਕ ਕੁਆਲਿਟੀ ਹੁੰਦੀ ਸੀ, ਅਸੀਂ ਖੱਪ ਨਾ ਖੱਪ, ਪਾਰਟੀ ਨਾ ਪਾਰਟੀ, ਬਾਹਰ ਆਉਣ ਜਾਣ ਦਾ ਬਾਹਰ ਆਉਣ ਜਾਣ, ਕੰਮ ਨਾ ਕੰਮ, ਪੜ੍ਹਨ ਨਾ ਪੜ੍ਹਨ, ਸਾਰਾ ਕੁਝ ਸਹੀ ਸੀ, ਪਰ ਸਾਡੇ 'ਚ ਇੱਕ ਚੀਜ਼ ਸੀ, ਅਸੀਂ ਗੁਰਦੁਆਰੇ ਮੰਦਰ ਅਸੀਂ ਜਾਂਦੇ ਸੀ, ਸਾਡੇ ਅਸੀਂ ਕਹਿ ਲਓ ਰੱਬ ਨੂੰ ਅੱਜ ਵੀ ਰੱਬ ਨੂੰ ਰੱਬ ਸਮਝਣਾ ਬਹੁਤ ਵੱਡੀ ਬਹੁਤ ਵੱਡੀ ਗੱਲ ਆ, ਰਾਈਟ, ਉਹ ਚੀਜ਼ ਮਿਸਿੰਗ ਹੋ ਰਹੀ ਆ, ਹੈ ਨਾ? ਅਸੀਂ ਐਕਚੁਲੀ ਮੈਨੂੰ ਲੱਗਦਾ ਮੈਂ ਪੋਡਕਾਸਟ ਆਲਰੇਡੀ ਮੈਂ ਕਰ ਚੁੱਕਾ, ਉਹਦੇ ਵਿੱਚ ਅਸੀਂ ਗੱਲ ਕਰਦੇ ਪਏ ਸੀਗੇ, ਉਹ ਇੰਗਲਿਸ਼ ਦੇ ਵਿੱਚ ਕੀਤਾ ਸੀ, ਗੋਰੀ ਨਾਲ ਕੀਤਾ ਸੀ ਮੈਂ ਪੋਡਕਾਸਟ, ਉਹ ਕਹਿ ਰਹੀ ਸੀ ਕਹਿੰਦੀ ਸਾਡੀ ਲਾਈਫ 'ਚ ਸਪਿਰਚੁਅਲਿਟੀ ਖਤਮ ਹੀ ਹੋ ਗਈ, ਖਤਮ ਹੋ ਗਈ ਆ, ਅਸੀਂ
वी आर मोर इनक्लाइन टूवर्ड्स द रिलीजियस कह लो कि डिबेट्स. हाँ असं रिलीजन ना एक ऐसी भूल गए कि रिलीजन जिहड़ा है सानू स्पिरिचुअलिटी सिखाता है, पर असी उन्हें रिलीजन बनाता या एक डिबेट बनाती तो असी कि हुण मैं उहदे च नहीं आऊँगी, पर कि उहदे तो असी प्रॉब्लम्स क्रिएट करनिया शुरू करती वा, उन्होंने असी एक केज बनाता वा कि दिस इज़ हाउ इट इज़ सपोज टू बी, पर उहदा एक्चुअल मीनिंग जिहड़ा वा कि वह थानू की सिखा रहा है. स्पिरिचुअलिटी जी थानू गुरबाणी जो थानू सीखण नू मिल रहा वह थानू बंदा इंसान किदां दा बनना थानू वह सिखाउंदे, ते असी उहदे नालों जदों डिसकनैक्ट हो जाने तां ऑफकोर्स फिर असी जो दूजियां चीज़ां वल अपने आप नू करी जावांगे पुश करी जावांगे तो फिर वह प्रॉब्लम्स ही क्रिएट होनियां ना. बट ना एक होर चीज़ आ हुण साडा जिहड़ा भावें स्कूल तो लै लो है ना, भावें इंडिया बैक होम तो भी मैं गल कर रहा है ना, भावें स्कूल तो लै लो भावें इत्थे दे जिहड़े बंदे मिले, साडे च एक चीज़ सी कभी मैं अज तक नॉक ऑन द वुड कभी मैं यही नहीं सुनिया कि साडे नाल दे किसी बंदे ने सुसाइड कर लिया या साडे नाल दे बंदे ने वो कोई डिप्रैशन चो बहुत तकड़े लैवल से चल रहे हैं है ना. देखो अप एंड डाउन हरेक की लाइफ कि असी कितने बहुत खुश हैं नहीं ठीक है, एक पार्ट है जिंदगी का, बट कभी मैं ये चीज़ अपने ग्रुप च कभी जिन्हें बंदे मैं जानना मैं कभी सुनी नहीं, पर हुण जे किसे तुसी अज दे किसे बंदे नू सुनो ना, मैं किसे नू राइड दे रहा सीगा पिछले हफ्ते, उन्हें मैंने दस्या कहिंदा मैं कहा तू यार इत्थे क्यों आ गया तेरा पिछे सारा कुछ वधिया सी, कहिंदा मेरी ना फैमिली ने मैनू पुछ कीता मैं क्यों, कहिंदा लास्ट ईयर है मेरा जिहड़ा जिगरी यार सी बचपन तो यार सीगा ना उन्हें सुसाइड कर लिया लास्ट ईयर. सो कहिंदा मैनू मेरे घर दे ने कहा कि जे तू इत्थे रहूंगा ना तू भी उस चीज़ दे विच खिंचिया जाऊंगा. मैं कहा रीज़न की सी उस बंदे दा सुसाइड करन दा, कहिंदा उहदे घर दे उहनूं फोर्स करदे पए सी कि एम बी ए कर, हरियाणे दा बंदा सी कहिंदा हर एम बी ए कर, कहिंदा उह सीगा कि मैं उहने पता नहीं कुछ पढ़ लिया सी कि नाउ आई विल डू अ जॉब एंड ठीक हाँ मैं है ना. सो उहनूं पुश कीता ते उह बंदे ने गलत स्टैप लै लिया. फिर मैं सोचदा सी यार बाबे दी इन्नी मेहर आ कि कदी अपने नाल दा बंदा नहीं सुनिया कि इधर नूं जा रहा, पर ਤੁਸੀਂ ਉਹਨਾਂ ਆਰਗੇਨਾਈਜੇਸ਼ਨਸ ਦੇ ਵਿੱਚ ਕੰਮ ਕੰਮ ਕੀ ਤੁਸੀਂ ਆਰਗੇਨਾਈਜੇਸ਼ਨਸ ਦੇ ਨਾਲ ਕਨੈਕਟਡ ਹੋ ਰਾਈਟ ਯੂ ਆਰ ਕਨੈਕਟਡ ਵਿਦ ਥੈਮ. ਸੋ ਇਦਾਂ ਦੇ ਆਂਦੇ ਆ ਕੇਸ ਤੁਹਾਡੇ ਕੋ ਕਦੀ ਤੁਸੀਂ ਸੁਣਦੇ ਹੋ ਬਿਕੋਜ਼ ਜਦੋਂ ਲੈਸੇ ਨਿਊ ਇਅਰ ਦੇ ਆ ਕੋਈ ਇਦਾਂ ਦਾ ਆਂਦਾ ਕਿ ਯਾਰ ਦੇਰ ਇਜ਼ ਸਮਬਡੀ ਕਿ ਇਦਾਂ ਦੀ ਕੋਈ ਸਟੋਰੀ ਆ ਗਈ ਆ ਕੁਛ. मैं मतलब हुण ये जिहड़ी आपां चीज़ कर रहे हैं तो बहुत सारे केसिस आपां हुण रीसेंटली होया भी आ, कुड़ी ने 2 महीने होए सीगे आके ते शी कमिटेड सुसाइड, 2 दिन टिकटॉक ते गल हुई उहदे बारे सारे पासे गल हुई, पर देन वी फॉरगॉट अबाउट इट बिकॉज़ आपां उहदे मेन रूट कॉज बारे गल नहीं करना चाहुंदे कि क्यों किसी ने इदां कीता होगा. हुण जितों मैं आनी हाँ इंडिया तो जिहड़े पिंड तों मैं आनी हाँ उतों के बड़े इहो जिहे केसिस आ. रीसेंटली एक ऑनर किलिंग हुई ਉਹਨੂੰ ਮਤਲਬ ਆਈ ਕਾਂਟ ਈਵਨ ਸੇ ਮੈਂ ਮੇਰੇ ਕੋਲ ਸ਼ਬਦ ਵੀ ਨਹੀਂ ਹੈਗੇ ਉਸ ਚੀਜ਼ ਨੂੰ ਕਹਿਣ ਲਈ ਕਿ ਹਜੇ ਵੀ ਅੱਜ ਜੇ ਆਪਾਂ ਕਹਿੰਦੇ ਅਸੀਂ ਬਹੁਤ ਹੋ ਗਏ ਹਾਂ ਜੀ ਪ੍ਰੋਗਰੈਸਿਵ ਹੋ ਗਏ, ਪਰ ਅੱਜ ਦੇ ਜ਼ਮਾਨੇ 'ਚ ਵੀ ਇੱਕ ਓਨਰ ਕਿਲਿੰਗ ਹੋਈ ਆ, ਪੂਰੇ ਸ਼ਰੇਆਮ ਹੋਈ ਆ ਪਿੰਡ ਦੇ ਵਿੱਚ, ਮਤਲਬ ਗੇੜੇ ਲਾਏ ਗਏ ਆ. ਐਂਡ ਦੈਨ ਦ ਸੇਮ ਵੀਕ ਇੱਕ ਕਿਸੇ ਨੇ ਟ੍ਰੇਨ ਦੇ ਅੱਗੇ ਆ ਕੇ ਸੁਸਾਈਡ ਕਰ ਲਿਆ. ਐਂਡ ਇਟ ਵਾਜ਼ ਨੋਟ ਦ ਫਸਟ ਕੇਸ, ਜਦੋਂ ਅਸੀਂ ਈਵਨ ਇੰਡੀਆ ਸੀਗੇ ਬੜੇ ਇਹੋ ਜਿਹੇ ਸੁਣੀ ਦੇ ਕਿ ਉਹਨਾਂ ਦਾ ਮੁੰਡਾ ਜਾਂ ਟ੍ਰੇਨ ਥੱਲੇ ਆ ਕੇ ਉਹਨਾਂ ਦਾ ਪਿਓ ਟ੍ਰੇਨ ਥੱਲੇ ਆ ਕੇ ਮਰ ਗਿਆ, ਕਿਉਂਕਿ ਇੱਕ ਉਹੀ ਚੀਜ਼ ਨਾ ਕਿ ਹੁਣ ਇਹ ਚੀਜ਼ਾਂ ਜਿਹੜੀਆਂ ਵਾ ਇਹ ਸਾਨੂੰ ਸੋਚਣੀਆਂ ਪੈਣੀਆਂ, ਕਿਉਂਕਿ ਇਹ ਮੈਂਟਲ ਹੈਲਥ ਇਹ ਸਭ ਮੈਂਟਲ ਹੈਲਥ ਆ ਜਦੋਂ ਸੁਸਾਇਟੀ ਪੁਸ਼ ਕਰਦੀ ਆ ਤੁਹਾਨੂੰ ਕਿਸੇ 'ਚ, ਕਿਉਂਕਿ ਅਸੀਂ ਮਟੀਰੀਅਲਿਸਟਿਕ ਚੀਜ਼ਾਂ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਹਾਂ ਕਿ ਇਹ ਚੀਜ਼ ਇੱਦਾਂ ਹੋਣੀ ਚਾਹੀਦੀ ਆ, ਤੈਨੂੰ ਇਹੀ ਚੀਜ਼ ਕਰਨੀ ਚਾਹੀਦੀ, ਅਸੀਂ ਭੁੱਲ ਜਾਂਦੇ ਹਾਂ ਕਿ ਉਹ ਇਨਸਾਨ ਕੀ ਚਾਹੁੰਦਾ ਆ ਕਰਨਾ, ਇਨਸਾਨ ਨੂੰ ਤੁਸੀਂ ਇਨਸਾਨ ਸਮਝਦੇ ਨਹੀਂ ਆ ਉਹਨੂੰ. ਗਿਵ ਇਟ ਅ ਮਿਨਟ ਕਿ ਠੀਕ ਆ ਕਰੀਅਰ ਇਜ਼ ਵਨ ਥਿੰਗ, ਯੂ ਨੀਡ ਅ ਕਰੀਅਰ ਟੂ ਸਰਵਾਈਵ ਇਨ ਦਿਸ ਵਰਲਡ, ਬਟ ਤੁਹਾਡੀ ਆਪਣੀ ਜੇ ਮੈਂਟਲ ਹੈਲਥ ਹੋਊਗੀ ਤਾਂ ਹੀ ਕਰੀਅਰ ਦਾ ਕੋਈ ਫਾਇਦਾ ਹੋਊਗਾ ਨਾ. ਜੇ ਤੁਹਾਡੀ ਮੈਂਟਲ ਹੈਲਥ ਹੀ ਨਹੀਂ ਆ, ਹੁਣ ਮੈਂ ਤੁਸੀਂ ਤਾਂ ਤੁਸੀਂ ਆਪਣੇ ਪੈਸ਼ਨਸ ਭੁੱਲ ਜਾਂਦੇ ਹਾਂ, ਆਪਾਂ ਇੱਥੇ ਆਉਂਦੇ ਹਾਂ ਆਪਾਂ ਕੰਮ ਘਰ ਰਿਸਪੋਂਸੀਬਿਲਿਟੀਜ਼ ਇੰਨਾ ਉਲਝ ਜਾਂਦੇ ਹਾਂ, ਅਸੀਂ ਭੁੱਲ ਜਾਂਦੇ ਹਾਂ ਕਿ ਐਕਚੁਅਲੀ ਅਸੀਂ ਕੀ ਕਰਨਾ. ਦੈਟਸ ਵਾਈ ਵੀ ਆਰ ਲੋਸਟ, ਸਾਨੂੰ ਆਪਣੀ ਅਸੀਂ ਹੋਬੀਜ਼ ਬਿਲਕੁਲ ਪਿੱਛੇ ਛੱਡ ਦਿੰਦੇ ਹਾਂ. ਸਕੂਲ ਦੇ ਵਿੱਚ ਜਿਹੜਾ ਸਾਨੂੰ ਹੋਬੀਜ਼ ਨਾਲ ਥੋੜ੍ਹਾ ਬਹੁਤ ਕਨੈਕਟ ਹੁੰਦਾ ਸੀਗਾ, ਜਦੋਂ ਅਸੀਂ ਰੀਅਲ ਵਰਲਡ 'ਚ ਆਉਂਦੇ ਹਾਂ ਉਹ ਸਭ ਕੁਛ ਸਾਡਾ ਜਿਹੜਾ ਛੁੱਟ ਜਾਂਦਾ. ਅਤੇ ਕਦੇ ਦੇਖਿਓ ਜਿਹੜੇ ਬੰਦੇ ਆਪਣੀਆਂ ਹੋਬੀਜ਼
अपनी क्रिएटिव साइड तो जिहड़े डिसकनैक्ट हो जाते हैं दे आर द मोस्ट कह सकते हैं कि हमेशा ज़्यादा मैंटली जिहड़े आ डिप्रैसड रहिंदे ने ते फिर हुण इंडिया दे विच बाबियां वल जाना कि कहना कि इह तां दवाइयां ते लगा होया वा फिर जदों तुसीं एक सोसाइटी की इमेज नूं पूरा करन लई तुसीं कर रहे हो जो भी कर रहे हो तुसीं अपनी लाइफ तुहाडी लाइफ च मैटर नहीं करदा कि तुसीं की फील कर रहे हो ਹੁਣ ਇੱਕ ਹੋਰ ਗੱਲ ਆ ਹੁਣ ਇੱਥੇ ਆ ਕੇ ਜਦੋਂ ਅਸੀਂ ਆਏ ਸੀਗੇ ਸਾਡੇ ਕਾਲਜ ਦੇ ਵਿੱਚ ਕ੍ਰਿਕਟ ਟੂਰਨਾਮੈਂਟ ਵੀ ਹੋਇਆ ਸਾਰਾ ਕੁਛ ਹੋਇਆ ਅਸੀਂ ਖੇਡੇ ਵੀ ਹਾਂ ਹੈ ਨਾ ਜੋ ਵੀ ਕੀਤਾ ਬਟ ਨਾਓ ਦੇਰ ਇਜ਼ ਅ ਅਗੇਨ ਅਸੀਂ ਉਹ ਜਦੋਂ ਤੁਸੀਂ ਕਹਿ ਰਹੇ ਹੋ ਡਿਸਕਨੈਕਟ ਆ ਹੈ ਨਾ ਪਰ ਕਿੱਦਾਂ ਦੇ ਕੋਈ ਹੈ ਇੱਥੇ ਦੇ ਕੋਈ ਪ੍ਰੋਗਰਾਮਸ ਕਹਿ ਲਓ ਜਾਂ ਕੋਈ ਹੋਰ ਕੋਈ ਭਾਵੇਂ ਔਰਗਨਾਈਜੇਸ਼ਨ ਨੂੰ ਲੈ ਕੇ ਰਹੀ ਇੱਦਾਂ ਦੇ ਹੈਗੇ ਕੋਈ ਜਿਹੜੇ ਦੇ ਸਾਡੀ ਜਿਹੜੀ ਹੋਬੀ ਸਾਡੀ ਕੀ ਆ ਸਾਡਾ ਆਪਣਾ ਸੱਭਿਆਚਾਰ ਆਪਣੇ ਨਾਲ ਜੁੜਿਆ ਰਹੇ ਬਿਲਕੁਲ ਸੋ ਉਹਨਾਂ ਨੂੰ ਲੈ ਕੇ ਕੋਈ ਹੈਗੀ ਇੱਦਾਂ ਦੀ ਐਕਟੀਵਿਟੀ ਜੋ ਅਸੀਂ ਕਰ ਸਕਦੇ ਹਾਂ ਬਿਲਕੁਲ ਹੈਗੀਆਂ ਆ ਇਟਸ ਆਲ ਅਬਾਊਟ ਜਦੋਂ ਤੁਸੀਂ ਕਿਸੇ ਚੀਜ਼ ਨੂੰ ਲੱਭਣ ਚੱਲਦੇ ਆ ਤੁਹਾਨੂੰ ਸਭ ਮਿਲਦਾ ਹੁਣ ਮੈਨੂੰ ਕੁਛ ਨਹੀਂ ਪਹਿਲਾਂ ਮੈਨੂੰ ਵੀ ਇੰਨੀ ਪਤਾ ਨਹੀਂ ਹੁੰਦਾ ਸੀ ਨੌਲੇਜ ਨਹੀਂ ਸੀਗੀ ਕਿ ਹਾਂਜੀ ਆਪਣੇ ਕੋਲ ਕਿਹੜੇ ਰਿਸੋਰਸਿਸ ਅਵੇਲੇਬਲ ਆ ਜਦੋਂ ਮੈਂ ਇਸ ਸਾਲ ਆਏ ਲੈਫਟ ਇਟ ਆਲ ਟੂ ਆਈ ਸਰੈਂਡਰਡ ਮਾਈਸੈਲਫ ਕਿ ਨਹੀਂ ਹੁਣ ਕੰਮ ਛੱਡ ਕੇ ਆਈ ਨੀਡ ਟੂ ਪ੍ਰਾਇਰਟਾਈਜ਼ ਮਾਈਸੈਲਫ ਆਈ ਨੀਡ ਟੂ ਫਾਈਂਡ ਮਾਈ ਇੰਟਰਸਟ ਲਾਈਕਸ ਕਿ ਮੈਂ ਕੀ ਕਰਨਾ ਚਾਹੁੰਦੀ ਹਾਂ ਹੈ ਨਾ ਮੈਨੂੰ ਕੀ ਪਸੰਦ ਆ ਸੋ ਇਹ ਸੋਚ ਕੇ ਜਦੋਂ ਮੈਂ ਨਿਕਲੀ ਤਾਂ ਮੈਨੂੰ ਪਤਾ ਲੱਗਾ ਕਿ ਦੇਰ ਆਰ ਲਾਈਕ ਭੰਗੜਾ ਵਰਕਸ਼ਾਪਸ ਇੰਨ ਮਤਲਬ ਥਾਂ ਥਾਂ 'ਤੇ ਹੈਗੀਆਂ ਆ ਇਫ ਯੂ ਲਾਈਕ ਮੈਨੂੰ ਡਾਂਸ ਪਸੰਦ ਸੀਗਾ ਮੈਨੂੰ ਭੰਗੜਾ ਵਰਕਸ਼ਾਪਸ ਬਾਰੇ ਪਤਾ ਲੱਗਾ ਦੈਨ ਆਈ ਲਾਈਕਡ ਐਕਟਿੰਗ ਸਿੰਸ ਆਈ ਵਾਜ਼ ਅ ਕਿਡ ਹੈ ਨਾ ਮੈਂ ਹਮੇਸ਼ਾ ਕਰਨਾ ਚਾਹੁੰਦੀ ਸੀ ਪਰ ਅਗੇਨ ਸਰਕਮਸਟਾਂਸਿਸ ਸੋਸਾਇਟੀ ਪ੍ਰੈਸ਼ਰ ਕਿ ਕੌਣ ਕੀ ਕਰੋ ਉਹ ਸਭ ਕੁਛ ਛੱਡ ਕੇ ਅਤੇ ਮੈਂ ਭੁੱਲ ਗਈ ਸੀਗੀ ਕਿ ਆਈ ਵਾਂਟ ਟੂ ਡੂ ਦੈਟ ਐਂਡ ਵੈਨ ਆਈ ਟੋਲਡ ਮਾਈਸੈਲਫ ਕਿ ਹਾਂ ਇਹਦੇ ਵਿੱਚ ਕੁਛ ਕਰਨਾ ਆਈ ਗੋਟ ਟੂ ਨੋ ਕਿ ਦੇਰ ਇਜ਼ ਅ ਥੀਏਟਰ ਗਰੁੱਪ ਜਿਹੜੇ ਤੁਹਾਨੂੰ ਚਾਰਜ ਵੀ ਨਹੀਂ ਕਰਦੇ ਕੁਛ ਜਾਂ ਫਿਰ ਦੇਰ ਇਜ਼ ਲਾਈਕ ਵੈਰੀ ਲੈਸ ਫੀਸ ਤੁਸੀਂ ਉਹ ਜੁਆਇਨ ਕਰ ਸਕਦੇ ਹਾਂ ਤੁਸੀਂ ਆਪਣੇ ਲਈ ਕੁਛ ਸਿੱਖਣਾ ਚਾਹੁੰਦੇ ਤੁਸੀਂ ਉੱਥੇ ਸਿੱਖ ਸਕਦੇ ਹਾਂ ਦੈਨ ਦੇਰ ਇਜ਼ ਲਾਈਕ ਸਟੈਂਡਅਪ ਕਾਮੇਡੀ ਗਰੁੱਪਸ ਲਾਈਕ ਕਿ ਐਂਟਰਟੇਨਮੈਂਟਲੀ ਵੀ ਜੇ ਤੁਸੀਂ ਐਂਟਰਟੇਨਮੈਂਟ ਪਰਪਸਲੀ ਵੀ ਕਹਿ ਲਓ ਈਵਨ ਯੂਰ ਹੋਬੀਜ਼ ਕਹਿ ਸਕਦੇ ਹਾਂ ਤੁਸੀਂ ਪ੍ਰੋਫੈਸ਼ਨਲੀ ਕਰਨਾ ਜਾਂ ਫਿਰ ਐਂਟਰਟੇਨਮੈਂਟ ਪਰਪਸਲੀ ਵੀ ਕਹਿ ਸਕਦੇ ਹਾਂ ਹੁਣ ਸਾਨੂੰ ਕਿੱਥੋਂ ਤੱਕ ਪਤਾ ਹੁੰਦਾ ਆ ਕਿ ਇੱਥੇ ਡੀਜੇ ਨਾਈਟਸ ਹੈਗੀਆਂ ਵਾ ਇੱਥੇ ਕਲੱਬਿੰਗ ਹੈਗੀ ਆ ਇਫ ਯੂ ਵਾਂਟ ਟੂ ਹੈਵ ਫਨ ਔਨ ਦਾ ਵੀਕਐਂਡ ਤੁਸੀਂ ਉੱਧਰ ਜਾ ਸਕਦੇ ਹਾਂ ਮੈਨੂੰ ਵੀ ਇੱਕ ਪੁਆਇੰਟ 'ਤੇ ਹੀ ਲੱਗਦਾ ਹੁੰਦਾ ਸੀਗਾ ਪਰ ਦੇਰ ਇਜ਼ ਅ ਸੋ ਮੱਚ ਮੋਰ ਆਊਟ ਦੇਅਰ ਇਨ ਦਾ ਵਰਲਡ ਉਹੀ ਚੀਜ਼ ਕਿ ਸਾਨੂੰ ਪਤਾ ਨਹੀਂ ਆ ਬੱਚਿਆਂ ਨੂੰ ਪਤਾ ਨਹੀਂ ਜਿਹੜੇ ਨਵੇਂ ਆਉਣਗੇ ਕਿ ਇਹੋ ਜਿਹੀਆਂ ਚੀਜ਼ਾਂ ਐਗਜ਼ਿਸਟ ਕਰਦੀਆਂ ਪ੍ਰਮੋਟ ਕਰੋ ਇਹੋ ਜਿਹੀਆਂ ਚੀਜ਼ਾਂ ਨੂੰ ਇਟਸ ਹੁਣ ਆਪਾਂ ਸਭ ਕੋ ਹੁਣ ਕਿ ਆਪਾਂ ਪਾਰਟੀ ਦੇ ਪੋਸਟਰਸ ਸ਼ੇਅਰ ਕਰਦੇ ਹਾਂ ਕਿ ਹਾਂ ਵੀ ਚਲ ਪਾਰਟੀ ਦੇ ਚੱਲਦੇ ਹਾਂ ਇਨਫਲੂਐਂਸਰਸ ਇਹ ਸਭ ਚੀਜ਼ਾਂ ਸ਼ੋ ਮੈਨੂੰ ਲੱਗਦਾ ਇਨਫਲੂਐਂਸਰਸ ਦਾ ਕੰਮ ਹੀ ਹੈ ਕਿ ਪੋਜ਼ਿਟਿਵਿਟੀ ਨੂੰ ਪ੍ਰਮੋਟ ਕਰੋ ਜਿਹੜੀ ਚੀਜ਼ ਦਾ ਤੁਹਾਨੂੰ ਫਾਇਦਾ ਹੋ ਸਕਦਾ ਐਂਟਰਟੇਨਮੈਂਟ ਲਈ ਤੁਸੀਂ ਮੂਵੀਜ਼ ਜਾਂਦੇ ਹਾਂ ਤੁਸੀਂ ਕਲੱਬ ਦੀ ਕਲੱਬ ਨਾਈਟ ਦੀ ਤੁਸੀਂ $50 ਟਿਕਟ ਦੇ ਕੇ $20 ਟਿਕਟ ਦੇ ਕੇ ਜਾਣਾ ਦੇਰ ਲਾਈਕ ਹੁਣ ਅਸੀਂ ਆਹ ਸਾਲ ਪਲੇਜ਼ ਕੀਤੇ ਆ ਹੈ ਨਾ ਸੋ ਦੇਰ ਵਾਜ਼ ਲਾਈਕ $10 $12 ਟਿਕਟ ਟੂ ਇਟ ਕੋਈ ਅਤੇ ਉਹਦੇ ਵਿੱਚ ਤੁਹਾਨੂੰ ਇੱਕ ਤਾਂ ਐਂਟਰਟੇਨਮੈਂਟ ਪਰਪਸ ਪੂਰਾ ਹੋ ਰਿਹਾ ਪਲੱਸ ਤੁਸੀਂ ਉੱਥੋਂ ਕੁਛ ਸਿੱਖ ਕੇ ਜਾ ਰਹੇ ਹੋ ਸੱਭਿਆਚਾਰ ਨਾਲ ਜੁੜੇ ਹੋਏ ਆ ਅਤੇ ਉਹੀ ਚੀਜ਼ ਮਿਸਿੰਗ ਹੈ ਨਾ ਕਿਉਂਕਿ ਅਸੀਂ ਆਪਣੇ ਸੱਭਿਆਚਾਰ ਤੋਂ ਹੀ ਡਿਸਕਨੈਕਟ ਹੋ ਗਏ ਹਾਂ ਤਾਂ ਅਸੀਂ ਜਾ ਰਹੇ ਹਾਂ ਵੈਸਟਰਨਾਈਜੇਸ਼ਨ ਵੱਲੇ ਜ਼ਿਆਦਾ ਜਾ ਰਹੇ ਹਾਂ ਤਾਂ ਉਹ ਇਨਫਲੂਐਂਸ ਜਿਹੜਾ ਸੋਸ਼ਲ ਮੀਡੀਆ ਤੋਂ ਹੀ ਆ ਰਿਹਾ ਨਾ ਜੇ ਅਸੀਂ ਸੱਭਿਆਚਾਰ ਨੂੰ ਜ਼ਿਆਦਾ ਪ੍ਰਮੋਟ ਕਰਾਂਗੇ ਤਾਂ ਓਬਵੀਅਸ ਜਿਹੀ ਗੱਲ ਆ ਫਿਰ ਕਿਤੇ ਨਾ ਕਿਤੇ ਜਦੋਂ ਆਪਾਂ ਕਨੈਕਟਡ ਰਹਾਂਗੇ ਲਾਈਕ ਮੈਂ ਨਹੀਂ ਕਹਿੰਦੀ ਕਿ ਵੈਸਟਰਨਾਈਜੇਸ਼ਨ ਮਾੜੀ ਆ ਇਟਸ ਆਲਵੇਜ਼ ਅ ਗੁੱਡ ਤਾਂ ਹੀ ਤੁਸੀਂ ਗਰੋ ਕਰੋਗੇ ਪਰ ਕਿਤੇ ਨਾ ਕਿਤੇ ਇਨ ਟੱਚ ਰਹਿਣਾ ਆਪਣਾ ਆਪਣੇ ਰੂਟਸ ਨਹੀਂ ਭੁੱਲਣੇ ਚਾਹੀਦੇ ਆਪਾਂ ਨੂੰ ਗਰੋ ਕਰਨਾ ਇਜ਼ ਨੋਟ ਬੈਡ ਬਟ ਇਟ ਸਟੇ ਕਨੈਕਟਡ ਟੂ ਯੂਰ ਰੂਟਸ ਦੈਟ ਵੇ ਯੂ ਆਰ ਨੋਟ ਲੋਸਟ ਯੂ ਨੋ ਕਿਉਂਕਿ ਆਪਣੀ ਜਦੋਂ ਆਪਾਂ ਗਰੋ ਅਪ ਹੁੰਦੇ ਹਾਂ ਆਪਣਾ ਇੱਕ 18 ਸਾਲ 19 ਸਾਲ 20 ਸਾਲ ਆਪਾਂ ਜਦੋਂ ਇੱਕ ਪਰਟੀਕੁਲਰ ਲਾਈਫ ਸਟਾਈਲ ਜੀ ਕੇ ਆਏ ਹਾਂ ਇੱਕੋ ਦਮ ਸਡਨਲੀ ਆਪਾਂ ਚੇਂਜ ਕਰ ਲਾਂਗੇ ਤਾਂ ਉਹ ਕਿਤੇ ਨਾ ਕਿਤੇ ਗੈਪ ਜਿਹੜਾ ਵਾ ਉਹ ਫਿਲ ਨਹੀਂ ਹੋਣਾ ਨਾ ਉਹ ਕਿਤੇ ਨਾ ਕਿਤੇ ਤਾਂ ਰਹਿਣਾ ਹੀ ਆ ਸੋ ਆਈ ਥਿੰਕ ਕਿ ਮੇਰਾ ਪਰਸਨਲ ਓਪੀਨੀਅਨ ਤਾਂ ਇਹੀ ਹੈ ਕਿ ਮੇਰੇ ਲਈ ਵੀ ਜੋ ਵਰਕਆਊਟ ਕੀਤਾ ਕਿ ਯੂ ਨੀਡ ਟੂ ਸਟੇ ਕਨੈਕਟਡ ਟੂ ਯੂਰ ਰੂਟਸ ਪਲੱਸ ਯੂ ਨੀਡ ਟੂ ਲਾਈਕ ਆਪਣੇ ਆਪ ਨੂੰ ਪ੍ਰਾਇਓਰਟੀ ਦੇਣਾ ਬਹੁਤ ਜ਼ਰੂਰੀ ਆ ਵੀ ਨੀਡ ਟੂ ਟੇਕ ਅ ਮੂਮੈਂਟ ਐਂਡ ਥਿੰਕ ਕਿ ਮੇਰੇ ਲਈ ਕਿਹੜੀ ਚੀਜ਼ ਵਧੀਆ ਆ ਮੈਨੂੰ ਜੇ ਸਾਨੂੰ ਕੋਈ ਚੀਜ਼ ਗਲਤ ਲੱਗਦੀ ਆ ਲਾਈਕ ਵੀ ਨੀਡ ਟੂ ਇਨਕਰੇਜ ਟੂ ਸੇ ਨੋ ਕਿ ਮੈਂ ਜੇ ਆਪਣੇ ਫਰੈਂਡਸ ਵੀ ਇਨਫਲੂਐਂਸ ਸੋਸਾਇਟੀ ਫਰੈਂਡ ਪੀਅਰ ਪ੍ਰੈਸ਼ਰ ਕਹਿ ਲਓ ਜੇ ਸਾਨੂੰ ਕੋਈ ਕਹਿ ਰਿਹਾ ਆ ਵੀ ਨੀਡ ਟੂ ਹੈਵ ਇਨਫ ਕਹਿ ਲਓ ਕਿ ਇੰਪਾਵਰਮੈਂਟ ਕਿ ਨਹੀਂ ਮੈਂ ਨਹੀਂ ਜਾਣਾ ਚਾਹੁੰਦਾ ਲੇਕਿਨ ਡੋਂਟ ਆਲਵੇਜ਼ ਹੈਵ ਟੂ ਸੇ ਨੋ ਬਟ ਸਟਿਲ ਇੱਕ ਤਰੀਕਾ ਪਤਾ ਹੋਣਾ ਚਾਹੀਦਾ ਤੁਹਾਨੂੰ ਇੰਨੀ ਕੁ ਆਪਣੇ ਆਪ ਨਾਲ ਜਿਹੜੀ ਆ
ਇਹ ਕਿਉਂ ਨਹੀਂ ਸਾਨੂੰ ਪਤਾ ਹੈਗਾ, ਕਿਉਂਕਿ ਇਹ ਚੀਜ਼ਾਂ ਅਗੇਨ ਕਮਿਊਨੀਕੇਸ਼ਨ 'ਤੇ ਆਉਂਦੀਆਂ, ਕਿਉਂਕਿ ਸਾਨੂੰ ਛੋਟੇ ਹੁੰਦਿਆਂ ਤੋਂ ਇਹ ਚੀਜ਼ਾਂ ਕਹੀਆਂ ਜਾਂਦੀਆਂ ਵੀ ਇਹ ਨਾ ਕਰੋ ਉਹ ਨਾ ਕਰੋ, ਪਰ ਕਿਉਂ ਨਾ ਕਰੋ ਉਹ ਜਿਹੜਾ ਕਿਉਂ ਹੈ ਨਾ ਉਹ ਨਹੀਂ ਸਾਨੂੰ ਦੱਸਿਆ ਜਾਂਦਾ। ਸੋ ਜਦੋਂ ਆਈ ਥਿੰਕ ਉਹ ਕਿਉਂ ਆਪਾਂ ਐਕਚੁਲੀ ਉਹ ਕਨਵਰਸੇਸ਼ਨਸ ਜਿਹੜੀਆਂ ਆ ਓਪਨ ਮਾਈਂਡਡਨੈਸ ਜਿਹੜੀ ਕਨਵਰਸੇਸ਼ਨ 'ਚ ਲੈ ਆਵਾਂਗੇ ਅਤੇ ਉਹ ਸੁਪਰਫਿਸ਼ੀਅਲ ਕਨਵਰਸੇਸ਼ਨਸ ਆਪਾਂ ਖਤਮ ਕਰਕੇ ਕਰ ਦਾਂਗੇ ਤਾਂ ਆਈ ਥਿੰਕ ਕਿ ਉਹ ਜਿਹੜਾ ਕਨੈਕਟ ਆਪਣੇ ਆਪ ਫਿਰ ਉਹ ਹੋਣਾ ਸ਼ੁਰੂ ਹੋ ਜਾਣਾ। ਬਟ ਹੁਣ ਤੁਸੀਂ ਓਕੇ ਠੀਕ ਹੈ, ਹੈਬਿਟਸ ਨੂੰ ਆਪਾਂ ਫੋਲੋ ਕਰ ਸਕਦੇ ਹਾਂ, ਹੈ ਨਾ, ਹੋਰ ਕ੍ਰੀਏਟੀਵਿਟੀ ਵੱਲ ਨੂੰ ਜਾ ਸਕਦੇ ਹਾਂ, ਦੈਨ ਵਟ ਵਟ ਇੰਸਪਾਇਰਡ ਯੂ ਟੂ ਐਂਟਰ ਥੀਏਟਰ? ਲਾਈਕ ਆਈ ਮੈਂਸ਼ਨ ਕਿ ਮੇਰਾ ਆਈ ਥਿੰਕ ਦੈਟ ਵਾਜ਼ ਦਾ ਡਾਊਨਫਾਲ ਕਹਿ ਸਕਦੇ ਹਾਂ, ਕਿ ਮੈਂ ਵੀ ਜਦੋਂ ਦੀ ਆਈ ਸੀਗੀ ਸਿਰਫ ਰਿਸਪੋਂਸੀਬਿਲਿਟੀਜ਼ ਉੱਧਰ ਹੀ ਭੱਜਦੀ ਫਿਰਦੀ ਸੀਗੀ, ਹੈ ਨਾ, ਕਰਨਾ ਆਪਾਂ ਬਹੁਤ ਕੁਛ ਚਾਹੁੰਦੇ ਹੁੰਦੇ ਹਾਂ ਪਰ ਕਈ ਵਾਰੀ ਸਰਕਮਸਟਾਂਸਿਸ ਤੁਹਾਨੂੰ ਨਹੀਂ ਅਲਾਓ ਕਰਦੇ। ਅਤੇ ਆਈ ਵਾਜ਼ ਐਟ ਮਾਈ ਤੁਸੀਂ ਉਹੀ ਕਿ ਮੈਂਟਲੀ ਆਈ ਵਾਜ਼ ਦੇਅਰ ਕਿ ਨਹੀਂ, ਆਈ ਵਾਜ਼ ਆਲਮੋਸਟ ਦੇਅਰ ਕਿ ਨਹੀਂ ਹੁਣ ਨਹੀਂ ਮੇਰੇ ਤੋਂ ਹੋਣਾ, ਆਈ ਐਮ ਗੋਇੰਗ ਟੂ ਕੁਇਟ। ਆਈ ਵਾਜ਼ ਐਟ ਦੈਟ ਪੁਆਇੰਟ, ਇਟ ਵਾਜ਼ ਜਸਟ ਦੈਟ ਕਹਿ ਲਓ ਕਿ ਮੇਰੇ ਮਨ 'ਚ ਪਤਾ ਨਹੀਂ ਆਇਆ ਕਿ ਨਹੀਂ ਯਾਰ ਬਹੁਤ ਹੋ ਗਿਆ, ਹੁਣ ਨਾ ਆਈ ਵਾਂਟ ਟੂ ਡੂ ਫਿਊ ਥਿੰਗਸ ਫੋਰ ਮਾਈਸੈਲਫ ਕਿ ਜਿਹਦੇ ਨਾਲ ਮੈਂ ਥੋੜ੍ਹਾ ਜਿਹਾ ਆਪਣੇ ਆਪ ਦੇ ਅੰਦਰ ਜਿਹੜੀ ਆ ਸਟੇਬਿਲਿਟੀ ਲਿਆ। ਮੈਨੂੰ ਐਂਗਜ਼ਾਇਟੀ ਬਹੁਤ ਜ਼ਿਆਦਾ ਹੋਣ ਲੱਗ ਪਈ ਸੀਗੀ। ਸੋਰੀ, ਉਹਦਾ ਰੀਜ਼ਨ ਕੀ ਸੀ, ਇਫ ਇਫ ਯੂ ਡੋਂਟ ਮਾਈਂਡ, ਕਿ ਉਹਦਾ ਰੀਜ਼ਨ ਕੀ ਸੀ, ਲਾਈਕ ਵਟ, ਬਿਕੋਜ਼ ਦੈਨ ਸੋ ਮੈਨੀ ਯਾ ਪੀਪਲ ਕੈਨ ਰਿਲੇਟ ਦੈਮ, ਰਾਈਟ? ਸੀ, ਕਮਿੰਗ ਐਜ਼ ਐਨ ਇੰਟਰਨੈਸ਼ਨਲ ਸਟੂਡੈਂਟ ਜਦੋਂ ਤੁਸੀਂ ਕਿਤੇ ਇਹੋ ਜਿਹੀ ਜਗ੍ਹਾ 'ਤੇ ਆ ਜਾਂਦੇ ਹਾਂ ਬਿਲਕੁਲ ਡਿਸਅਸੋਸੀਏਟ ਹੋ ਜਾਂਦੇ ਹਾਂ ਆਪਣੀ ਫੈਮਿਲੀ ਤੋਂ, ਆ ਕੇ ਇੱਥੇ ਮੈਂ ਆਪਣਾ 10ਵੇਂ ਦਿਨ ਹੀ ਕੰਮ ਸ਼ੁਰੂ ਕਰਤਾ ਸੀਗਾ, ਫਿਰ ਉਸ ਤੋਂ ਬਾਅਦ 'ਚ ਸਟੱਡੀ ਡਨ ਹੋਈ ਅਤੇ ਮੈਂ ਵਰਕ ਪਰਮਿਟ 'ਤੇ ਆਈ, ਯੂ ਨੋ ਆਈ ਗੋਟ ਐਵਰੀਥਿੰਗ ਈਜ਼ੀ, ਟੱਚ ਵੁੱਡ, ਕਿ ਸਭ ਕੁਛ ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਲੋੜ ਸੀ, ਜੋਬ ਦੀ ਲੋੜ ਸੀ, ਸਭ ਕੁਛ ਮਿਲਦਾ ਗਿਆ। ਬਟ ਕੁਛ ਸਰਕਮਸਟਾਂਸਿਸ ਲਾਈਫ ਦੇ ਇੱਦਾਂ ਦੇ ਹੋ ਜਾਂਦੇ ਆ, ਫਾਈਨੈਂਸ਼ੀਅਲ ਲਾਸਿਸ ਬਹੁਤ ਜ਼ਿਆਦਾ ਹੋ ਗਏ, ਪਲੱਸ ਦੇ ਉਹਨਾਂ ਨੂੰ ਰਿਕਵਰ ਕਰਦੇ ਬੀਂਗ ਦ ਐਲਡੈਸਟ, ਯੂ ਨੋ ਤੁਹਾਡੇ 'ਤੇ ਇੱਕ ਤੁਸੀਂ ਬਰਡਨ ਜਿਹਾ ਵੀ ਆ ਜਾਂਦਾ ਅਤੇ ਲਾਈਕ ਤੁਸੀਂ ਕਹਿ ਵੀ ਨਹੀਂ ਸਕਦੇ ਕਿ ਮੈਂ ਨਹੀਂ ਕਰਨਾ, ਤਾਂ ਤੁਹਾਨੂੰ ਕਰਨਾ ਪੈਂਦਾ ਆ। ਐਂਡ ਉਹ ਕਰਨ ਦੇ ਚੱਕਰ 'ਚ ਜਿਹੜੀ ਮੈਂ ਚੀਜ਼ ਕਹੀ ਕਿ ਉਹ ਕਰਦੇ ਕਰਦੇ ਆਈ ਵਾਜ਼ ਲਾਈਕ ਸੋ ਇੰਡਲਜਡ ਇਨ ਦੈਟ ਥਿੰਗ ਕਿ ਯੂ ਨੋ ਲਾਈਕ ਦਿਸ ਇਜ਼ ਹਾਊ ਇਟ ਇਜ਼ ਸਪੋਜ਼ ਟੂ ਬੀ, ਕਿ ਆਪਾਂ ਕੱਲ੍ਹ ਨੂੰ ਉਹ ਚੀਜ਼ ਵੇਖ ਲੈਂਦੇ ਹਾਂ ਕਿ ਹਾਂ ਲੋਂਗ ਟਰਮ ਪਲਾਨਸ ਬਣਾ ਲੈਂਦੇ ਕਿ ਹਾਂ ਇਹ ਚੀਜ਼ ਲਈ ਆਪਾਂ ਵਰਕ ਕਰ ਰਹੇ ਹਾਂ, ਕੋਈ ਨਹੀਂ ਇੱਕ ਦਿਨ ਤਾਂ ਹੋਊਗਾ, ਆਪਾਂ ਉਹਨੂੰ ਕਰਦੇ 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 ਪ੍ਰੈਜੈਂਟ ਭੁੱਲ ਜਾਂਦੇ ਕਿ ਅੱਜ ਮੈਨੂੰ ਕੀ ਚਾਹੀਦਾ ਵਾ, ਹੈ ਨਾ। ਸੋ ਉਹ ਕਰਦੇ ਕਰਦੇ ਕਿਤੇ ਨਾ ਕਿਤੇ ਲਾਈਕ ਆਈ ਵਾਜ਼ ਡੂਇੰਗ 3 ਜੋਬਸ ਐਟ ਅ ਟਾਈਮ, ਆਈ ਵਾਜ਼ ਨੈਵਰ ਗੈਟਿੰਗ ਅ ਪ੍ਰੋਪਰ ਸਲੀਪ, ਆਈ ਵਾਜ਼ ਮੇਰਾ ਕੋਈ ਫਰੈਂਡ ਸਰਕਲ ਨਹੀਂ ਸੀਗਾ, ਸਿਰਫ ਕੰਮ 'ਤੇ ਜਾਣਾ ਘਰ ਆਉਣਾ, 6 ਸਾਲ ਤਾਂ ਮਤਲਬ ਮੇਰਾ ਇਹੀ ਸਕੈਜੂਲ ਸੀਗਾ, ਆਈ ਹੈਡ 0 ਫਰੈਂਡ ਸਰਕਲ, ਸਿਰਫ ਆਪਣੀ ਫੈਮਿਲੀ, ਮੇਰੇ ਕਜ਼ਨਸ ਆ ਗਈਆਂ ਉਹਨਾਂ ਨੂੰ ਸਾਂਭਣਾ, ਕਿ ਇੱਕ ਰਿਸਪੋਂਸੀਬਿਲਿਟੀਜ਼ ਨਿਭਾਉਂਦੇ ਕਿਤੇ ਨਾ ਕਿਤੇ ਆਈ ਮੈਨੂੰ ਨਾ ਕਿ ਜ਼ਿਆਦਾ ਆਪਣੇ ਆਪ ਨੂੰ ਪੁਸ਼ ਕਰਤਾ ਸੀਗਾ ਕਿ ਜਿਸ ਦਿਨ ਦੇ ਵਰ ਟਾਈਮਸ ਜਦੋਂ ਆਈ ਕਾਇੰਡ ਆਫ ਵਾਜ਼ ਟੂ ਬਰੋਕ ਐਂਡ ਆਈ ਵਾਜ਼ ਆਲਮੋਸਟ ਹੋਮਲੈਸ, ਉਹ ਵੀ ਚਲੋ ਟਾਈਮ ਇੰਨੇ ਕੁ ਬਾਬਾ ਜੀ ਨੇ ਸਟਰੈਂਥ ਬਖਸ਼ੀ ਕਿ ਉਹ ਵੀ ਟਾਈਮ ਨਿਕਲਿਆ ਉਹ ਸਾਰਾ ਕੁਛ ਕਰਦੇ ਕਰਦੇ, ਪਰ ਕਿ ਮੇਰੇ ਕੋਲ ਉਹੀ ਚੀਜ਼ ਕਿ ਕਮਿਊਨੀਕੇਸ਼ਨ, ਮੈਂ ਕਦੀ ਪੇਰੈਂਟਸ ਨਾਲ ਨੋ ਡਾਊਟ ਆਈ ਹੈਡ ਦੈਟ ਕਨੈਕਸ਼ਨ ਵਿਦ ਦਮ, ਪਰ ਮੈਂ ਕਦੀ ਉਹਨਾਂ ਨੇ ਇਹ ਚੀਜ਼ ਨਹੀਂ ਸ਼ੇਅਰ, ਆਪਾਂ ਚੰਗੀਆਂ ਗੱਲਾਂ ਸਾਰੀਆਂ ਸ਼ੇਅਰ ਕਰਦੇ ਸੀ ਪਰ ਉਹ ਚੀਜ਼ ਕਦੀ ਸ਼ੇਅਰ ਨਹੀਂ ਕੀਤੀ ਕਿ ਨਹੀਂ ਮੈਨੂੰ ਵੀ ਹੈਲਪ ਦੀ ਲੋੜ ਆ। ਆਈ ਨੈਵਰ ਆਸਕ ਫੋਰ ਹੈਲਪ, ਆਈ ਵਾਜ਼ ਲਾਈਕ ਮੈਂ ਸਭ ਕੁਛ ਆਪੇ ਕਰ ਸਕਦੀ ਹਾਂ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਮੈਨੂੰ ਜਾਂ ਕਰਨਾ ਪੈਣਾ ਇੱਕ ਸੁਸਾਇਟੀ ਦਾ ਉਹ ਇੱਕ ਦਿਮਾਗ 'ਚ ਜਿਹੜੀਆਂ ਚੀਜ਼ਾਂ ਵੀ ਕੁੜੀ ਨੂੰ ਬਾਹਰ ਭੇਜਿਆ ਇੰਨਾ ਪੈਸਾ ਲਾ ਕੇ, ਉਹ ਵੀ ਚੀਜ਼ਾਂ ਕਿਤੇ ਨਾ ਕਿਤੇ ਤੁਹਾਡੇ 'ਤੇ ਬਰਡਨ ਬਣ ਜਾਂਦਾ ਕਿ ਨਹੀਂ ਆਈ ਹੈਵ ਟੂ ਪ੍ਰੂਵ ਮਾਈਸੈਲਫ, ਨੋ ਡਾਊਟ ਕਿ ਸਿਚੁਏਸ਼ਨਸ ਤੁਹਾਡੇ 'ਤੇ ਉਲਟੀਆਂ ਪੈ ਰਹੀਆਂ ਆ ਬਟ ਯੂ ਆਰ ਸਟਿਲ ਟਰਾਇੰਗ ਟੂ ਮੇਕ ਦ ਬੈਸਟ ਆਊਟ ਆਫ ਇਟ। ਅਤੇ ਉਹ ਪ੍ਰੈਸ਼ਰ ਨੇ ਕਿਤੇ ਨਾ ਕਿਤੇ ਮੈਨੂੰ ਇੰਨਾ ਕੁ ਉਹ ਕਰਤਾ ਸੀ ਕਿ ਨਹੀਂ, ਮਤਲਬ ਉਹ ਚੀਜ਼ ਹੁੰਦੀ ਨਾ ਕਿ ਜੇ ਮੈਂ ਨਾ ਕੀਤਾ ਤਾਂ ਆਈ ਵਿਲ ਬੀ ਜਜਡ, ਇੱਕੋ ਜਿਹੜੀ ਸੁਸਾਇਟੀ ਦੀ ਜਜਮੈਂਟ ਇੱਕ, ਅਤੇ ਫਿਰ ਜਦੋਂ ਇੱਕ ਪੁਆਇੰਟ 'ਤੇ ਜਾ ਕੇ ਕਿ ਆਈ ਹੈਵ ਡਨ ਮੋਰ ਦੈਨ ਆਈ ਐਮ ਸਪੋਜ਼ ਟੂ ਡੂ ਬਟ ਸਟਿਲ ਆਈ ਐਮ ਬੀਂਗ ਜਜਡ, ਲਾਈਕ ਸਟਿਲ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਆ ਕਿ ਯੂ ਐਨੀ ਵੇਜ਼ ਕਿ ਤੁਸੀਂ ਲੋਕਾਂ ਦੇ ਮੂੰਹ ਨਹੀਂ ਬੰਦ ਕਰਾ ਸਕਦੇ, ਦੈਨ ਲਾਈਕ ਵਾਈ ਐਮ ਆਈ ਡੂਇੰਗ ਦਿਸ। ਤੁਸੀਂ ਆਪਣੇ ਆਪ ਨੂੰ, ਮੈਨੂੰ ਇੱਦਾਂ ਲੱਗਦਾ ਤੁਸੀਂ ਐਕਚੁਅਲੀ ਦੋ ਚੀਜ਼ਾਂ, ਇੱਕ ਤਾਂ ਤੁਸੀਂ ਆਪਣੇ ਆਪ ਨੂੰ ਬਿਲਕੁਲ ਪਿੱਛੇ ਛੱਡ ਦਿੰਦੇ ਹੋ, ਰਾਈਟ? ਕਿਉਂਕਿ ਤੁਸੀਂ ਜਦੋਂ ਬਾਕੀ ਚੀਜ਼ਾਂ ਨੂੰ ਇੰਨੀ ਪ੍ਰਾਇਓਰਟੀ ਦੇ ਦਿੰਦੇ ਹੋ, ਯੂ ਜਸਟ ਫੋਰਗੇਟ ਅਬਾਊਟ ਯੂਰ ਸੈਲਫ। ਆਈ ਕੰਪਲੀਟਲੀ ਫੋਰਗੋਟ ਅਬਾਊਟ ਮਾਈਸੈਲਫ, ਮੈਂ ਸਾਰਿਆਂ ਨੂੰ ਪ੍ਰਾਇਓਰਟੀ ਦਿੱਤੀ ਬਟ ਮਾਈਸੈਲਫ, ਮੇਰੀ ਫਿਜ਼ੀਕਲੀ ਹੈਲਥ, ਆਈ ਗੇਨਡ ਸੋ ਮਚ ਵੇਟ, ਆਈ ਈਵਨ ਸਟਾਰਟਡ ਡਰਿੰਕਿੰਗ ਐਟ ਵਨ ਪੁਆਇੰਟ, ਅਤੇ ਇਨ ਮਤਲਬ ਉਹੀ ਕਿ ਬਿਕੋਜ਼ ਨੀਂਦ ਨਹੀਂ ਆਉਂਦੀ ਸੀਗੀ ਘਰ ਆ ਕੇ, ਦਿਮਾਗ ਮੇਰਾ ਭੱਜਿਆ ਰਹਿਣਾ, ਸਟਰੈਸ 'ਚ ਰਹਿਣਾ ਸਾਰਾ ਟਾਈਮ, ਅਤੇ
अगेन थोड़े को कोई है नहीं कि तुम किसी नाल शेयर कर सको वो चीज़, तो वो सब कुछ इन्ना क ज़्यादा बिल्डअप हो गया कि यू डोंट हैव एनीबडी बट यू हैव टू बी देयर फॉर एवरीबडी एल्स एंड स्टिल वो चीज़ ने इन्ना क ज़्यादा मतलब मैंने पुश करता सीगा। एट वन पॉइंट आई लिटरली क्विट माई जॉब जिन्हें भी काम कर रही सी, मैं क्या नहीं पैसे हम दो महीने नहीं कमाऊँगी, डजेंट मेक सेंस, मैं वेली रह लूँगी, बट आई नीड टू गिव दैट टाइम टू माई सेल्फ। तो दैट वॉज़ द पॉइंट, आई थिंक दैट वॉज़ द पॉइंट कि जिते जी मैं गल की जहाँ तुम ब्रेक कर दूँ या मेक कर दूँ, दैट वॉज़ द पॉइंट जहाँ तक मैं बस हो जानी सी मेरी तो जहाँ मैं कुछ यह कर ली, मे बी आई वुड हैव बिन वन ऑफ दोज न्यूज़ से पढ़ना सी। पर आई थिंक वाहगुरु जी ने एक स्ट्रेंथ वही चीज़ कहनी है कि मेरे जिनी क बख्शी कि मैं आई जस्ट वोक अप वन डे नैक्सट डे एंड आई इज़ लाइक यू नो वट आई मैं कॉपी ली मैं तो लिखना शुरू करता कि मैं अपने लिए की करना, मेरे को लिस्ट तो सी कि मैं दूजे लिए की करना, मैं अपने लिए की करना, मैं वो स्टार्ट करती बनानी। सब तो वड्डी प्रैक्टिस आ वो, बिल्कुल राइट, बिल्कुल। सो ए जे तुसी प्रैक्टिस नु फॉलो करदे हो ना, या ਤੁਸੀਂ ਜਦੋਂ ਲਿਖਦੇ ਹੁੰਦੇ ਹੋ ਨਾ, ਮੈਨੂੰ ਲੱਗਦਾ ਤੁਸੀਂ ਕੁਛ ਚੀਜ਼ਾਂ ਨੂੰ ਉਹਦੇ ਸੋਲਵ ਕਰ ਲੈਂਦੇ ਹਾਂ, ਕਿਉਂਕਿ ਪਹਿਲੇ 4 ਦਿਨ ਤਾਂ ਲਿਟਰਲੀ ਮੈਂ ਲਿਖ ਹੀ ਨਹੀਂ ਸਕੀ, ਪਹਿਲੇ 4 ਦਿਨ ਤਾਂ ਮੈਂ ਇੰਨੀ ਲੋਸਟ ਸੀਗੀ ਕਿਉਂਕਿ ਕਦੀ ਸੋਚਿਆ ਹੀ ਨਹੀਂ ਕਿ ਮੈਨੂੰ ਕੀ ਚਾਹੀਦਾ। ਆਪਾਂ ਦੂਜਿਆਂ ਲਈ ਇੰਨਾ ਕੁ ਜ਼ਿਆਦਾ ਕਰਨ ਲੱਗ ਪੈਂਦੇ ਕਿ ਮੈਂ ਸੋਚਿਆ ਹੀ ਨਹੀਂ ਕਿ ਮੈਨੂੰ ਕੀ ਚਾਹੀਦਾ, ਪਹਿਲੇ 4 ਦਿਨ ਇੱਕ ਵਰਡ ਲਿਖਣੀ ਹੋਇਆ। ਐਂਡ ਮੰਨੋਗੇ ਮੈਂ ਜਦੋਂ ਆਹ ਸਾਲ ਸਟਾਰਟ ਹੋਇਆ ਮੈਂ ਸੋਚਿਆ ਸੀ ਕਿ ਸਿਰਫ ਮੈਂ ਪੜ੍ਹਨਾ, ਮੈਂ ਕੰਮ ਮਤਲਬ ਆਈ ਵਿਲ ਡੂ ਆਪਣਾ ਐਕਸਪੈਂਸਿਸ ਕੱਢੂੰਗੀ, ਮੈਂ ਇਹ ਨਹੀਂ ਸੋਚਣਾ ਮੈਂ ਘਰ ਲੈਣਾ, ਮੈਂ ਉਹ ਕਰਨਾ, ਮੈਂ ਉਹ ਚੀਜ਼ਾਂ ਵਿੱਚ ਹਜੇ ਨਹੀਂ ਪੈਣਾ। ਆਈ ਵਾਂਟ ਟੂ ਗਿਵ ਦਿਸ ਈਅਰ ਟੂ ਮਾਈ ਸੈਲਫ ਐਂਡ ਨੋਟ ਗੋਨਾ ਪੁਸ਼ ਮਾਈ ਸੈਲਫ ਐਂਡ ਟਰਸਟ ਮੀ, ਜਿੰਨੀਆਂ ਚੀਜ਼ਾਂ ਮੈਂ ਉੱਥੇ ਨੋਟਬੁੱਕ 'ਤੇ ਲਿਖੀਆਂ ਯੂਨੀਵਰਸ कह सकते हैं कि रिवॉर्डिड मी विद एवरीथिंग। एंड किदा ये चीज़ मैनू भी समझ नहीं आई, इट्स लॉ ऑफ अट्रैक्शन कह लो, आई डिडंट इवन हैव टू पुट माई मतलब एफर्ट्स पाए, बट कि ईजीली बहुत ईजीली इट्स ऑल अबाउट वैन यू स्टार्ट थिंकिंग अबाउट। कहते ना कि सच्चे दिलों कुछ की हुई चीज़ ना थोनू अज नहीं तो कल मिलती है, वो जो एक पॉजिटिव एटीट्यूड है ना वो थोड़ी लाइफ चेंज कर देता वा। जस्ट एक नैगेटिव थॉट मैं जो एक दिन मैं सोच रही कि मेरे को नहीं होना कुछ भी, एक पॉजिटिव थॉट नैक्सट डे कि हाँ कि मैं कर सकती हाँ या फिर मैं की करना चाहनी अपने आप को क्वेश्चन करना ही, क्योंकि दिस थिंग इज़ नॉट वर्किंग आउट, व्हाट्स द अदर वे आउट, इंस्टेड ऑफ थिंकिंग कि जे आ नहीं काम कर रहे पुश करी जाओ, that's not gonna help you out actually na jehdi tusi unni gall kahi ki mere ko koi siga nahi main jinna gall kar paandi so eh jehdi eh main kal raati hi gall soch reya si ki yaar I am blessed ki mere ko mera partner hega jinna na gall kar sakda kyunki kar dena te waqai assi sirf positive gallan share karde exactly and dooji gall jehdi tusi keh rahe ho ki likhna ohde vargi ta practice hai hi nahi par jadon main ਇਹ ਇੱਕ ਪੋਡਕਾਸਟ ਜਿਹੜਾ ਮੈਂ ਦੱਸਦੇ ਜੀ ਸ਼ੈਟੀ ਨੂੰ ਸੁਣਦਾ ਪਿਆ ਸੀ ਨਾ ਉਸ ਜਿਹੜਾ ਉਹ ਡਾਕਟਰ ਸੀਗਾ ਉਹ ਡਾਕਟਰ ਉਹਦੇ 10 ਹੋਸਪਿਟਲ ਆ ਯੂ ਐਸ ਦੇ ਵਿੱਚ ਸੋ ਹੀ ਇਜ਼ ਦ ਵਰਲਡ ਟੋਪ ਬ੍ਰੇਨ ਸਰਜਨ ਕਹਿ ਲਓ ਅਤੇ ਜਦੋਂ ਉਹਨੇ ਇੱਕ ਗੱਲ ਦੱਸੀ ਨਾ ਕਹਿੰਦਾ ਜਿਹਨੇ ਆਪਣੀ ਬ੍ਰੇਨ ਡਿਵੈਲਪਮੈਂਟ ਕਰਨੀ ਆ ਉਹ ਬੰਦਾ ਕੀ ਕਰੇ ਦੋ ਚੀਜ਼ਾਂ ਫੋਲੋ ਕਰੇ ਐਂਡ ਜਦੋਂ ਮੈਂ ਉਹ ਦੋ ਚੀਜ਼ਾਂ ਸੁਣੀਆਂ ਐਂਡ ਆਈ ਵਾਜ਼ ਲਾਈਕ ਕਿ ਜੇ ਇਹ ਬੰਦਾ ਕਹਿ ਰਿਹਾ ਨਾ ਸਾਇੰਸ ਦੇ ਨਾਲ ਇੰਨਾ ਜੁੜਿਆ ਹੋਇਆ ਬੰਦਾ ਜੇ ਜੋ ਚੀਜ਼ਾਂ ਕਹਿ ਰਿਹਾ ਵੀ ਸ਼ੁੱਡ ਫੋਲੋ ਇਟ ਪਹਿਲੀ ਚੀਜ਼ ਸੀਗੀ ਸਵੇਰੇ ਉੱਠਣਾ ਬਾਬੇ ਨੂੰ ਕਹਿਣਾ ਕਿ ਜੋ ਅੱਜ ਕਰਾਉਣਾ ਤੁਸੀਂ ਕਰਾਉਣਾ ਬਿਲਕੁਲ ਰਾਈਟ ਬਟ ਕਹਿੰਦਾ ਜਿਹੜਾ ਸਾਡਾ ਦਿਨ ਸ਼ੁਰੂ ਹੁੰਦਾ ਨਾ ਉਹ ਪਿਛਲੀ ਰਾਤ ਤੋਂ ਸ਼ੁਰੂ ਹੁੰਦਾ ਐਗਜੈਕਟਲੀ ਸੋ ਤੁਸੀਂ ਜਿਹੜਾ ਕਹਿੰਦਾ ਜਦੋਂ ਸੁਣਨੇ ਹੋ ਨਾ ਤੁਸੀਂ ਇੱਕ ਚੀਜ਼ ਕਹਿ ਕੇ ਸੁਣੀ ਜੋ ਵੀ ਕਹਿੰਦਾ ਤੁਸੀਂ ਰਿਮਾਇੰਡ ਕਰਨਾ ਜੋ ਵੀ ਤੁਹਾਡੇ ਨਾਲ ਚੰਗਾ ਹੋਇਆ ਤੁਸੀਂ ਜਦੋਂ ਸਾਰਾ ਕੁਛ ਰਿਮਾਇੰਡ ਕਰਦੇ ਹੋ ਨਾ ਕਿ ਮੇਰੇ ਨਾਲ ਕੀ ਕਿੰਨਾ ਕੁਛ ਚੰਗਾ ਹੋਇਆ ਦੈਨ ਯੂ ਆਰ ਥੈਂਕਫੁਲ ਫੋਰ ਦੋਜ਼ ਥਿੰਗਸ ਐਂਡ ਦੈਨ ਉਹ ਪੋਜ਼ਿਟਿਵ ਚੀਜ਼ਾਂ ਤੁਹਾਨੂੰ ਆਪ ਹੀ ਅਟਰੈਕਟ ਕਰਦੀਆਂ ਬਿਲਕੁਲ ਇਟਸ ਆਲ ਅਬਾਊਟ ਯੂਅਰ ਮਾਈਂਡਸੈਟ ਤੁਹਾਡੇ ਮਾਈਂਡਸੈਟ 'ਤੇ ਹੀ ਆ ਸਾਰਾ ਕੁਛ ਜੋ ਮੈਨੂੰ ਵੀ ਮਤਲਬ ਲੇਟਲੀ ਰਿਅਲਾਈਜ਼ ਹੋਈਆਂ ਇਹ ਚੀਜ਼ਾਂ ਕਿ ਜਿੰਨਾ ਅਸੀਂ ਨੈਗੇਟਿਵ ਚੀਜ਼ਾਂ 'ਤੇ ਫੋਕਸ ਕਰੀ ਜਾਵਾਂਗੇ ਅਸੀਂ ਆਪਣੇ ਆਪ ਨੂੰ ਜੇ ਹੁਣ ਇੱਕੋ ਥਾਟ ਨੂੰ ਅਸੀਂ ਵਾਰ ਵਾਰ ਸੋਚੀ ਜਾਵਾਂਗੇ ਆਪਾਂ ਦੂਜੇ ਥਾਟ ਨੂੰ ਆਪਣੇ ਮਾਈਂਡ 'ਚ ਐਂਟਰ ਕਰਨ ਦੀ ਸਪੇਸ ਨਹੀਂ ਦੇ ਰਹੇ ਫਿਰ ਓਬਵੀਅਸਲੀ ਫਿਰ ਆਪਾਂ ਉੱਥੇ ਹੀ ਸਟੱਕ ਆ ਨਾ ਸੋ ਵੀ ਹੈਵ ਟੂ ਲਰਨ ਟੂ ਲੈਟ ਗੋ ਅਤੇ ਨਵੀਆਂ ਚੀਜ਼ਾਂ ਨੂੰ ਕਿਵੇਂ ਆਪਣੀ ਲਾਈਫ ਦੇ ਵਿੱਚ ਆਪਾਂ ਲਾਈਕ ਅਡੈਪਟ ਕਰਨਾ ਆ ਪਲੱਸ ਆਈ ਥਿੰਕ ਇੱਕ ਨਾ ਸੋ ਆਪਣਾ ਹੈਗਾ ਆ ਕਮਿਊਨਿਟੀ ਦਾ ਜਿੱਦਾਂ ਹੁਣ
ਇੱਕ ਆਈ ਥਿੰਕ ਉਹੀ ਕਿ ਪਿੱਛੋਂ ਜਿਹੜਾ ਆਪਣੀਆਂ ਆਦਤਾਂ ਬਣੀਆਂ ਹੋਈਆਂ ਆ, ਆਪਾਂ ਉਹੀ ਚੀਜ਼ ਸੋਚ ਲੈਂਦੇ ਹਾਂ ਕਿ ਜੇ ਮੈਂ ਜੇ ਆਪਣੇ 'ਚ ਕੁਛ ਕਰਨ ਦਾ ਹੁੰਦਾ ਵੀ ਆਪਾਂ ਸੋਚ ਲੈਂਦੇ ਮੈਂ ਆਹ ਚੀਜ਼ ਤਾਂ ਨਹੀਂ ਕਰਨੀ ਕਿਉਂਕਿ ਮੈਨੂੰ ਲੋਕ ਪਿੱਛੇ ਜੱਜ ਕਰਨਗੇ, ਆਪਾਂ ਇੰਨੀ ਦੂਰ ਵੀ ਆ ਜਾਂਦੇ ਪਰ ਆਪਣਾ ਬਾਕੀ ਸਾਰੀਆਂ ਚੀਜ਼ਾਂ ਨਾਲ ਡਿਸਕਨੈਕਟ ਹੋ ਜਾਂਦਾ। ਪਰ ਉਹ ਜਿਹੜੀ ਇੱਕ ਜੱਜਮੈਂਟ ਆ, ਇੱਕ ਸੋਸਾਇਟੀ ਦਾ ਡਰ ਜਿਹੜਾ ਵਾ ਕਿ ਜੇ ਮੈਂ ਆਪਣੇ ਲਈ ਕੁਛ ਕਰ ਲੂੰ ਤਾਂ ਲੋਕ ਕੀ ਕਹਿਣਗੇ, ਜਿਹੜੀ ਉਹ ਇੱਕ ਸਟਿਗਮਾ ਵਾ ਨਾ, ਉਹਨੇ ਬਹੁਤ ਸਾਰੀਆਂ ਚੀਜ਼ਾਂ 'ਤੇ ਕੰਟਰੋਲ ਕੀਤਾ ਹੋਇਆ ਵਾ ਕਿ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੇ ਇਹੋ ਜਿਹੇ ਇਸ਼ੂ ਆ ਜਿਹੜੇ ਆਪਾਂ ਗੱਲ ਕਰ ਸਕਦੇ ਹਾਂ, ਅਤੇ ਉਹਦਾ ਰੀਜ਼ਨ ਜਿਹੜਾ ਵਾ ਪਿੱਛੇ ਇਹੀ ਹੁੰਦਾ ਆ ਕਿ ਲੋਕ ਕੀ ਕਹਿਣਗੇ। ਅਤੇ ਜਦੋਂ ਆਪਾਂ ਉਹ ਦਿਮਾਗ 'ਚੋਂ ਕੱਢ ਦਾਂਗੇ ਐਂਡ ਵੀ ਵਿਲ ਕਿ ਇਟਸ ਸਾਡੀ ਜਰਨੀ ਆ, ਅਸੀਂ ਜਾਣਾ ਕੱਲ੍ਹ ਨੂੰ ਜਿੱਥੇ ਜਾਣਾ ਆ, ਜਦੋਂ ਅਸੀਂ ਉਹ ਚੀਜ਼ ਸੋਚ ਕੇ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਾਂਗੇ ਤਾਂ ਲਾਈਫ ਇਜ਼ ਆਟੋਮੈਟਿਕਲੀ ਗੋਨਾ ਚੇਂਜ ਫੋਰ ਯੂ, ਯੂ ਵਿਲ ਅਟਰੈਕਟ ਲਾਈਕ ਪੋਜ਼ਿਟਿਵ ਸੋਚੋਗੇ ਪੋਜ਼ਿਟਿਵ ਹੀ ਅਟਰੈਕਟ ਕਰੋਗੇ ਐਂਡ ਤੁਹਾਡੇ ਕੋਲ ਚੀਜ਼ਾਂ ਇੰਨੇ ਆਰਾਮ ਨਾਲ ਆਉਣਗੀਆਂ, ਟਰੱਸਟ ਮੀ। ਤੁਹਾਨੂੰ ਲੱਗਣਾ ਕਿ ਇਹ ਤਾਂ ਮੈਂ ਕਦੀ ਸੋਚਿਆ ਹੀ ਨਹੀਂ ਸੀ, ਮੈਂ ਤਾਂ ਸੋਚਿਆ ਵੀ ਨਹੀਂ ਸੀ, ਮੈਂ ਸੋਚਿਆ ਸੀ ਅੱਜ ਮੈਂ ਇੱਥੇ ਬਹਿਣਾ। ਐਕਚੁਅਲੀ ਜਿਹੜਾ ਲਾਸਟ ਪੋਡਕਾਸਟ ਵੀ ਕੀਤਾ ਨਾ ਉਹ ਨਿਊਟ੍ਰੀਸ਼ਨ ਐਂਡ ਮੈਂਟਲ ਹੈਲਥ 'ਤੇ, ਉਹਦੇ 'ਚ ਵੀ ਦ ਗੈਸਟ ਵਾਸ ਸੇਇੰਗ ਆਪਾਂ ਕਦੀ ਸੋਚਿਆ ਸੀ ਕਿ ਵੀ ਵਿਲ ਬੀ ਔਨ ਅ ਟਾਕ ਸ਼ੋ ਐਂਡ ਵੀ ਵਿਲ ਟਾਕ ਅਬਾਊਟ ਦੀਸ ਥਿੰਗਸ, ਹੈ ਨਾ। ਸੋ ਕਈ ਵੇਲੇ ਤੁਸੀਂ ਸੋਚਦੇ ਨਹੀਂ ਹੋ ਬਟ ਹੋ ਜਾਂਦਾ। ਇਟ ਹੈਪਨਸ ਓਨਲੀ ਵੈਨ ਯੂ ਸਰੈਂਡਰ ਯੂਰ ਸੈਲਫ ਟੂ ਦਾ ਯੂਨੀਵਰਸ। ਤੁਹਾਨੂੰ ਆਪਣੇ ਆਪ ਨੂੰ ਪੁਸ਼ ਕਰਨਾ ਨਹੀਂ, ਬੰਦ ਕਰਨਾ ਪੈਣਾ ਵਾ। ਜਿਹੜੀ ਚੀਜ਼ ਸਾਨੂੰ ਸਪਿਰਚੁਅਲਿਟੀ ਗੁਰਬਾਣੀ ਇਵੈਂਚੁਅਲੀ ਸਿਖਾਉਂਦੀ ਆ, ਗੁਰਬਾਣੀ ਹੀ ਕਹਿੰਦੀ ਰੱਬ ਤੁਹਾਡੇ ਅੰਦਰ ਆ, ਇਹ ਗੱਲ ਮੇਰੇ ਡੈਡੀ ਮੈਨੂੰ ਹਮੇਸ਼ਾ ਸਿਖਾਉਂਦੇ ਆ ਜਦੋਂ ਵੀ ਸਾਡੀ ਕਨਵਰਸੇਸ਼ਨ ਹੁੰਦੀ ਆ, ਇਹ ਡੈਡੀ ਮੇਰੀ ਗੱਲ ਕਹਿੰਦੇ ਹੁੰਦੇ ਸੀ ਬੜੇ ਟਾਈਮ ਤੋਂ, ਛੋਟੇ ਹੁੰਦਿਆਂ ਤੋਂ। ਪਰ ਨਾ ਇਹ ਚੀਜ਼ਾਂ ਤੁਹਾਨੂੰ ਉਦੋਂ ਨਹੀਂ ਸਮਝ ਆਉਂਦੀਆਂ ਜਦੋਂ ਤੁਹਾਨੂੰ ਉਹ ਸਮਝ ਆਉਂਦੀ ਆ ਨਾ, ਜਦੋਂ ਤੁਹਾਨੂੰ ਯੂ ਐਕਚੁਅਲੀ ਆਰ ਦੇਅਰ ਐਂਡ ਯੂਅਰ ਇਸ ਲਈ ਕਹਿੰਦੇ ਸੀ ਉਹ, ਐਂਡ ਜਦੋਂ ਤੁਸੀਂ ਉਹ ਆਪਣੇ ਅੰਦਰ ਵਾਲਾ ਰੱਬ ਪਛਾਣ ਲੈਂਦੇ ਨਾ, ਰੱਬ ਯੂਨੀਵਰਸ ਇਟਸ ਦਾ ਸੇਮ ਥਿੰਗ, ਜਦੋਂ ਉਹ ਤੁਸੀਂ ਪਛਾਣ ਲੈਂਦੇ ਆ ਤਾਂ ਦੇਰ ਇਜ਼ ਨਥਿੰਗ ਆਊਟ ਦੇਅਰ, ਕਹਿ ਲਓ ਫਿਰ ਤੁਸੀਂ ਇਟਸ ਜਸਟ ਅ ਵਨ ਵੇ ਟ੍ਰਿਪ, ਇਟਸ ਵਨ ਵੇ ਟ੍ਰਿਪ। ਬਟ ਹੁਣ ਅਗੇਨ ਆਈ ਐਕਚੁਲੀ ਵਾਂਟ ਟੂ ਟਾਕ ਅਬਾਊਟ ਯੂਰ ਸ਼ੋਰਟ ਫਿਲਮ ਐਜ਼ ਵੈਲ, ਹੈ ਨਾ। ਸੋ ਉਹ ਕੀ ਹੈ ਅਤੇ ਇਹਨੂੰ ਕਾਹਦੇ ਬਾਰੇ ਆ? ਸੋ ਆਪਣੀ ਆਈ ਸੀ ਜਿਹੜੀਆਂ ਚੀਜ਼ਾਂ ਪਈਆਂ, ਮੈਂ ਕਦੀ ਸੋਚਿਆ ਨਹੀਂ ਸੀ ਕਿ ਆਈ ਕੈਨ ਬੀ ਪਾਰਟ ਆਫ ਦਿਸ ਟੂ। ਦੇਰ ਇਜ਼ ਲਾਈਕ ਇਹ ਵੀ ਮੇਰੇ ਐਕਸਪੀਰੀਅੰਸਿਸ ਤੋਂ ਹੀ, ਮਤਲਬ ਜਦੋਂ ਮੈਂ ਥੀਏਟਰ ਜੁਆਇਨ ਕੀਤਾ ਤੋ ਆਈ ਗੋਟ ਦਿਸ ਓਪਰਚੁਨਿਟੀ ਟੂ ਵਰਕ ਵਿਦ ਸੋਚ ਮੈਂਟਲ ਹੈਲਥ, ਦੇ ਵਰ ਮੇਕਿੰਗ ਦਿਸ ਸ਼ਾਰਟ ਫਿਲਮ ਔਨ ਹਿਊਮਨ ਟ੍ਰੈਫਿਕਿੰਗ, ਅਤੇ ਇਹ ਸਟੋਰੀ ਜਿਹੜੀ ਆ ਅਨੁਰਾਧਾ ਤੇਜਪਾਲ ਗਰੋਵਰ ਉਹਨਾਂ ਦੀ ਲਿਖੀ ਹੋਈ ਆ। ਸ਼ੀ ਇਜ਼ ਸੱਚ ਐਨ ਅਮੇਜ਼ਿੰਗ ਡਾਇਰੈਕਟਰ ਰਾਈਟਰ ਐਂਡ ਆਈ ਮੀਨ ਲਾਈਕ ਆਮ ਬਲੈਸਡ ਕਿ ਉਹਨਾਂ ਨੂੰ ਮੈਂ ਮਿਲੀ ਆਪਣੀ ਲਾਈਫ 'ਚ, ਬਿਕਾਜ਼ ਜਿੰਨਾ ਕੁਛ ਮੈਨੂੰ ਉੱਧਰੋਂ ਲਾਈਕ ਜਿਹੜੀਆਂ ਚੀਜ਼ਾਂ ਆਪਾਂ ਬੈਠ ਕੇ ਜਿੱਦਾਂ ਹੁਣ ਵੀ ਨੋਰਮਲ ਜਾਂ ਕਾਊਚ 'ਤੇ ਬਹਿ ਕੇ ਗੱਲਾਂ ਕਰਦੇ ਕਿ ਸਾਡੀ ਸੋਸਾਇਟੀ 'ਚ ਪ੍ਰੋਬਲਮਸ ਚੱਲ ਰਹੀਆਂ ਆ, ਦ ਵੇ ਸ਼ੀ ਰਾਈਟ ਇਟ ਡਾਊਨ ਐਂਡ ਦ ਵੇ ਸ਼ੀ ਪੁੱਟ ਇਟ ਔਨ ਸਕਰੀਨ, ਇਟਸ ਕਮੈਂਡੇਬਲ। ਅਤੇ ਇੱਕ ਜਿਹੜੀ ਪ੍ਰੋਬਲਮ ਹੁਣ ਜਦੋਂ ਆਪਾਂ ਇੰਟਰਨੈਸ਼ਨਲ ਸਟੂਡੈਂਟ ਬਾਰੇ ਗੱਲ ਕਰਦੇ ਹਾਂ ਤਾਂ ਇੰਟਰਨੈਸ਼ਨਲ ਸਟੂਡੈਂਟ ਸਪੈਸੀਫਿਕਲੀ ਕੁੜੀਆਂ ਆਉਂਦੀਆਂ ਵਾ, ਹੈ ਨਾ, ਤਾਂ ਕਿਤੇ ਨਾ ਕਿਤੇ ਆਈ ਥਿੰਕ ਕਿ ਇੱਕ ਵਲਨਰੇਬਲ ਉਹਨਾਂ ਨੂੰ ਬਹੁਤ ਸਮਝਿਆ ਜਾਂਦਾ ਵਾ ਕਿ ਸ਼ਾਇਦ ਇਹਨਾਂ ਨੂੰ ਲੋੜ ਹੈ, ਤਾਂ ਉਹਨਾਂ ਨੂੰ ਬਹੁਤ ਗਲਤ ਤਰੀਕੇ ਨਾਲ ਅਪਰੋਚ ਕੀਤਾ ਜਾਂਦਾ ਵਾ। ਸੋ ਉਸ ਚੀਜ਼ ਨੂੰ ਜਿਹੜਾ ਵਾ ਉਹਨਾਂ ਨੇ ਇਸ ਸਟੋਰੀਜ਼ ਦੇ ਵਿੱਚ ਦਿਖਾਇਆ ਆ, ਜੋ ਕਿ ਐਕਚੁਅਲੀ ਇਟਸ ਅ ਕੰਸਰਨਿੰਗ ਟੋਪਿਕ, ਇਹ ਚੀਜ਼ਾਂ ਹੋ ਰਹੀਆਂ ਆ ਐਂਡ ਵੀ ਡੋਂਟ ਟਾਕ ਅਬਾਊਟ ਦੀਸ ਥਿੰਗਸ। ਇਜ਼ ਇਟ ਅ ਰੀਅਲ ਸਟੋਰੀ? ਸੋ ਇਹਨਾਂ ਨੇ ਰਿਸਰਚ ਕਰਕੇ ਬਹੁਤ ਉਹਦੇ 'ਤੇ ਲਾਈਕ ਦੋ ਸ਼ਾਰਟ ਸਟੋਰੀਜ਼ ਨੇ, ਦੋ ਸਟੋਰੀਜ਼ ਨੇ, ਅਤੇ ਇਹ ਜਿਹੜੀ ਉਹਨਾਂ ਨੇ ਸ਼ਾਰਟ ਫਿਲਮ ਬਣਾਈ ਆ ਜਿਹੜੀ ਕਿ ਸਕਰੀਨਿੰਗ ਹੁਣ ਇੰਟਰਨੈਸ਼ਨਲ ਫਿਲਮ ਫੈਸਟੀਵਲ ਦੇ ਵਿੱਚ ਜਿਹੜੀ ਆ ਅਕਤੂਬਰ 18th ਨੂੰ ਹੋਣੀ ਆ ਐਂਡ ਦੈਨ ਇਟ ਵਿਲ ਬੀ ਰਿਲੀਜ਼ਡ ਔਨ ਅਦਰ ਪਲੈਟਫਾਰਮਸ। ਬਟ ਲਾਈਕ ਇਹਦੇ ਤੋਂ ਅਗੇਨ ਕਿ ਜਦੋਂ ਮੈਨੂੰ ਉਹਨਾਂ ਨੇ ਕਿਹਾ ਤਾਂ ਬਿਕਾਜ਼ ਬੀਂਗ ਐਨ ਇੰਟਰਨੈਸ਼ਨਲ ਸਟੂਡੈਂਟ, ਬੀਂਗ ਅ ਵੁਮੈਨ, ਵਟ ਆਲ ਆਈ ਹੈਵ ਐਕਸਪੀਰੀਅੰਸਡ ਸੋ ਫਾਰ, ਉਹਦੇ ਤੋਂ ਮੈਨੂੰ ਲੱਗਾ ਕਿ ਨਹੀਂ, ਦੀਜ਼ ਇਸ਼ੂਜ਼ ਨੀਡ ਟੂ ਬੀ ਸਪੋਕਨ ਆਊਟ, ਬਿਕਾਜ਼ ਵੀ ਐਵਰੀ ਆਈਦਰ ਵੀ ਐਕਸੈਪਟ ਇਟ ਔਰ ਨਾਟ, ਸਮਵੇਅਰ ਐਵਰੀ ਵੁਮੈਨ ਗੋਜ਼ ਥਰੂ ਦੀਜ਼ ਪ੍ਰੋਬਲਮਸ। ਅਤੇ ਉਹਦੇ ਵਿੱਚੋਂ ਜੇ ਤੁਹਾਨੂੰ ਦਿਖਾਇਆ ਗਿਆ ਕਿ ਜੇ ਤੁਸੀਂ ਇਹੋ ਜਿਹੀ ਕਿਸੇ ਸਿਚੁਏਸ਼ਨ 'ਚ ਸਟੱਕ ਹੁੰਦੇ ਆ, ਦ ਨੇਮ ਆਫ ਦ ਮੂਵੀ ਇਜ਼ ਫੇਅਰਲੈਸ, ਕਿ ਜੇ ਤੁਹਾਡੇ 'ਤੇ ਇਹੋ ਜਿਹੀ ਸਿਚੁਏਸ਼ਨ ਆਉਂਦੀ ਆ ਦੈਟ ਯੂ ਡੋਂਟ ਨੀਡ ਟੂ ਬੀ ਵਲਨਰੇਬਲ, ਦੈਟਸ ਵੇਅਰ ਯੂ ਨੀਡ ਟੂ ਬੀ ਸਟਰੋਂਗ ਇਨਫ ਟੂ ਗੈਟ ਆਊਟ ਆਫ ਦੈਟ ਸਿਚੁਏਸ਼ਨ, ਕਿਉਂਕਿ ਦੀ ਇਹ ਇੱਕ ਛੋਟੀ ਇੱਕ ਪ੍ਰੋਬਲਮ ਆ, ਬਹੁਤ ਸਾਰੀਆਂ ਇਹੋ ਜਿਹੀਆਂ ਪ੍ਰੋਬਲਮਸ ਆਪਣੀ ਲਾਈਫ 'ਚ ਆਉਂਦੀਆਂ ਵਾ, ਸੋ ਯੂ ਨੀਡ ਟੂ ਬੀ, ਦੈਟ ਇਜ਼ ਵਟ ਕਾਇੰਡ ਆਫ ਅਵੇਅਰਨੈਸ ਵੀ ਨੀਡ ਇਨ ਆਰ ਸੋਸਾਇਟੀ, ਵੀ ਡੋਂਟ ਨੀਡ ਦਾ ਨੈਗੇਟਿਵ ਆਸਪੈਕਟ ਜਿਹੜਾ ਆਪਾਂ ਕਰਨ ਲੱਗ ਪੈਂਦੇ ਹਾਂ, ਕੁੜੀ ਨੇ ਇੱਦਾਂ ਕਰਤਾ, ਜਿਹੜਾ ਬਹੁਤ ਜ਼ਿਆਦਾ ਨੈਗੇਟਿਵਲੀ ਅਸੀਂ ਜਿਹੜਾ ਇੱਕ ਵਿਮੈਨ ਨੂੰ ਅਤੇ ਉਹਦੀ ਫਰੀਡਮ ਨੂੰ ਲੈ ਕੇ ਜਿਹੜਾ ਅਸੀਂ ਬਣਾ ਤਾ ਆ ਨਾ, ਹਊਆ ਬਣਾ ਕੇ ਅਸੀਂ ਪ੍ਰਮੋਟ ਕਰ ਰਹੇ ਹਾਂ, ਇਨਸਟੈਡ ਆਫ ਦੈਟ ਆਈ ਬਿਲੀਵ ਵੀ ਨੀਡ ਟੂ ਪ੍ਰਮੋਟ ਦ ਅਵੇਅਰਨੈਸ
फॉर वुमेन कि वॉट कुड गो रोंग विद यू एंड इफ इट गोज हाउ यू आर सपोज टू गेट आउट ऑफ इट लाइक यू नीड टू बी स्ट्रोंग इनफ वी नीड टू मेक श्योर वुमेन आर स्ट्रोंग इनफ एंड ये उदों होगा जो इन चीज़ों बारे असं गल करांगे पर असी अगेन सोसाइटी के डर तो सोसाइटी दी ओही एक्सपेक्टेशंस मीट करन ली असी इन चीज़ों बारे गल करन लगे डरते हैं कि जे असी ये बारे कुछ कहता तो अगले ने सानू पता नहीं किदां जज कर लेना बिल्कुल राइट सो आई एम ब्लेस्ड टू बी पार्ट ऑफ दिस प्रोजेक्ट तो आई लुक फॉरवर्ड कि मैनू होर अगे इन्हां दे नाल काम करन दा मौका मिलेगा एंड इट्स लाइक And there is, it's like a challenging because it shows the relevance with mental health. The connection of this, because these kind of situations, not just this, but jo vi apan hun tak gal kiti aa, these kind of cause a trauma in your life. Jo ki long term, long life, matlab tade naal chalna wa. Te oh jo trauma kivein thodi mental health nu affect karda ya. That's these are the things we need to talk about aur ye cheeza jehdi chote chote level to apni life ch start hundiyan va jehdi aap gal kiti na ki aap society nu please karan layi ohna de standards meet karan layi jehdi aap chotiyan chotiyan apniyan neglect karde ha like choices aap jehdi vi lenne ha aap society basis lenne te kite na kite dekhyo tusi chahe mud ke dekh lo apne vadde vadde riyan ch ਜਾਂ ਫਿਰ ਮਤਲਬ ਜੇ ਆਪਾਂ ਦੇਖੀਏ ਤਾਂ ਕਿਤੇ ਨਾ ਕਿਤੇ ਹਰ ਕੋਈ ਉਹਨਾਂ ਟਰਾਮਾਸ 'ਚੋਂ ਲੰਘਿਆ ਵਾ ਅਤੇ ਉਹਨਾਂ ਦਾ ਇਫੈਕਟ ਦਿਖਦਾ ਆ ਜਿਹੜਾ ਵੀ ਬੰਦਾ ਅਸੀਂ ਕਹਿੰਦੇ ਹਾਂ ਇਹਦਾ ਸੁਭਾਅ ਇੱਦਾਂ ਦਾ ਆ ਜਿਹੜਾ ਵੀ ਕਹਿੰਦੇ ਇਹ ਗੁੱਸਾ ਬਹੁਤ ਕਰਦਾ ਇਹ ਤਾਂ ਹੈ ਹੀ ਇੱਦਾਂ ਦਾ ਕਿਤੇ ਨਾ ਕਿਤੇ ਉਹ ਕਿਸੇ ਟਰਾਮਾ ਦਾ ਚਾਈਲਡਹੁੱਡ ਟਰਾਮਾ ਹੁੰਦਾ ਜਿਹੜਾ ਕਿ ਉਸ ਤਰੀਕੇ ਨਾਲ ਬਾਹਰ ਆਉਂਦਾ ਆ ਇਹ ਚੀਜ਼ਾਂ ਇਹੀ that is what we need awareness about ki ek kindness te ek compassion hona bande layi insaan nu insaan samjhna oh zaruri aa sara kuch linked hi aa eh sab kuch linked hai but eh odon ga jadon actually assi inna cheezan bare bolna gal karna shuru karange instead of jadon vi apan milne ha aur fir you know kithe ghum ke aaye ha acha kithe party kar rahe ha apan ya fir oh cheezan nu chhad ke jadon assi actually jehdiyan actually connect hovange ya inna bare gal ਕਰਾਂਗੇ ਤਾਂ ਫਿਰ ਜਾ ਕੇ ਆਈ ਥਿੰਕ ਕਿ ਜਿਹੜਾ ਚੇਂਜ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਪਰ ਦੇਖਿਓ ਕਿਤੇ ਜਿਹੜਾ ਬੰਦਾ ਗੱਲ ਕਰਨ ਦੀ ਕੋਸ਼ਿਸ਼ ਵੀ ਕਰੂਗਾ ਜਾਂ ਕਹੂਗਾ ਕਿ ਹਾਂ ਇਸ ਚੀਜ਼ ਇਹਨਾਂ ਚੀਜ਼ਾਂ ਬਾਰੇ ਗੱਲ ਇਹ ਤਾਂ ਪਾਗਲ ਹੈ ਇਹਨੂੰ ਕੀ ਪਤਾ ਆ ਮਤਲਬ ਯੂ ਨੋ ਦਿਸ ਇਜ਼ ਨੋਟ ਲਾਈਫ ਇੱਕ ਜ਼ਿੰਦਗੀ ਮਿਲਦੀ ਆ ਲੈਟਸ ਜਸਟ ਚਿਲ ਇਹ ਮਾਇੰਡ ਸੈਟ ਆਪਣਾ ਆਪਣਾ ਹੁੰਦਾ ਬੰਦੇ ਦਾ ਬਟ ਦ ਮੋਰ ਯੂ ਆਈ ਥਿੰਕ ਯੂ ਵਿਲ ਗੈਟ ਫੈਮੀਲੀਅਰ ਟੂ ਲਾਈਫ ਦ ਮੋਰ ਯੂ ਗੈਟ ਫੈਮੀਲੀਅਰ ਵਿਦ ਦ ਮੋਰ ਯੂ ਓਵਰਸੀ ਲਾਈਫ ਆਈ ਥਿੰਕ ਦੈਟਸ ਹਾਊ ਯੂ ਲਰਨ ਬਟ ਹੁਣ ਤੁਸੀਂ ਇੱਕ ਪ੍ਰੋਜੈਕਟ ਕੀਤਾ ਹਾਲੇ ਮੋਰ ਪ੍ਰੋਜੈਕਟਸ ਆਰ ਔਨ ਦ ਵੇ Hopefully, like not the similar one, but I jidda kiya mera acting da passion hega va, te main kite na kite started from somewhere, did a song, like ode layi vi kita, te I did my first play, jidda mainu karan da mauka milya, te fir hun short film, te hun agge there is one more project coming up so hopefully ki jada mera ek supna ya ki jo main ek dekhya ta enni mehnat kar rahe ha ta kite na kite oda result phal zarur miluga bilkul miluga but eh hai chakkar ki sanu na bhul jiyo mar ke reh na hove ki baad ch assi call kar rahe ha ki yaar share ek hor podcast kariye and then you're like oh nahi mere manager na gal karo and then we'll go from there dekho meri manager mera jo vi aa hun kyunki har role ch lang chuki ha ta mainu lagda ki sare kaam main aap hi kar lene inni ki independent main ho gayi ha ki main kehna koi na mainu load nahi kise manager di ya kuch vi but touch wood babba ji hore din lag ke aan hopefully but yeah let's hope so ki ਆਪਣੇ ਵੱਲੋਂ ਆਪਣੀ ਮਿਹਨਤ ਪੂਰੀ ਆਪਾਂ ਕਰ ਰਹੇ ਹਾਂ ਚਾਹੇ ਆਪਣੇ ਸੁਪਨਿਆਂ ਲਈ ਆ ਚਾਹੇ ਆਪਣੀ ਫੈਮਿਲੀ ਲਈ ਆ ਅਤੇ ਵਿਦਆਊਟ ਥਿੰਕਿੰਗ ਕਿ ਲੋਕ ਕੀ ਕਹਿਣਗੇ ਵੀ ਆਰ ਡੂਇੰਗ ਦ ਬੈਸਟ ਬਿਫੋਰ ਵੀ ਗੋ ਸੋ ਵਨ ਲਾਸਟ ਮੈਂ ਐਕਚੁਲੀ ਨਾ ਬੰਦੇ ਨੂੰ ਪੁੱਛਦਾ ਹੁੰਦਾ ਜਿਹੜੇ ਮੇਰੇ ਗੈਸਟ ਹੁੰਦੇ ਮੇਰੇ ਐਕਚੁਲੀ ਐਂਡਿੰਗ ਹੀ ਹੁੰਦੀ ਕਿ ਵਟ ਇਜ਼ ਅ ਫਿਊਚਰ ਆਈ ਨੋ ਯੂ ਆਰ ਆਲਰੇਡੀ ਇਨ ਟੂ ਸਮਥਿੰਗ ਯੂ ਆਰ ਆਲਰੇਡੀ ਇਮਰਜਿੰਗ ਆਰਟਿਸਟ ਯੂ ਨੋ ਐਂਡ ਜਿੱਦਾਂ ਹੁਣ ਤੁਹਾਡੇ ਨਾਲ ਗੱਲਾਂ ਕਰਕੇ ਮੈਨੂੰ ਇੱਦਾਂ ਲੱਗ ਰਿਹਾ ਕਿ ਯੂ ਆਰ ਆਲਰੇਡੀ ਅ ਆਰਟਿਸਟ ਰਾਈਟ ਸੋ ਬਟ ਦ ਕੁਸ਼ਚਨ ਦੈਟ ਆਈ ਹੈਵ ਫੋਰ ਯੂ ਇਜ਼ ਕਿ ਇੱਦਾਂ ਦੀ ਕੋਈ ਟਿਪ ਹੋਵੇ ਜੋ ਐਜ਼ ਅ ਸਟੂਡੈਂਟ ਨੋਟ ਈਵਨ ਅ ਸਟੂਡੈਂਟ ਉਹ ਐਜ਼ ਅ ਹਿਊਮਨ ਬੀਂਗ ਅਸੀਂ ਬਿਕੋਜ਼ ਤੁਸੀਂ ਔਰਤਾਂ ਚੀਜ਼ਾਂ ਤੋਂ ਨਿਕਲ ਚੁੱਕੇ ਹੋ ਰਾਈਟ ਹੁਣ ਸਟੋਰੀ ਅਸੀਂ ਸੁਣ ਲਈ ਤੁਹਾਡੀ ਬਟ
ਅਸੀਂ ਕੀ ਇੱਦਾਂ ਦਾ ਕਰੀਏ ਜੋ ਅਸੀਂ ਆਪਣੇ ਆਪ ਦੇ ਵਿੱਚ ਇੰਨੇ ਸਟਰੋਂਗ ਉੱਭਰ ਕੇ ਆਈਏ ਜਾਂ ਅਸੀਂ ਆਪਣੇ ਆਪ 'ਚ ਅਵੇਅਰਨੈਸ ਹੋਵੇ ਸਾਡੇ ਦੈਟ ਟਿਪ ਵੀ ਨੀਡ ਆਈ ਥਿੰਕ ਅੱਜ ਅਸੀਂ ਇੱਕ ਹੋਰ ਪੋਡਕਾਸਟ ਜਿਹੜਾ ਸ਼ੁਰੂ ਕੀਤਾ ਉਹ 'ਚ ਵੀ ਸੇਮ ਚੀਜ਼ ਅਸੀਂ ਡਿਸਕਸ ਕਰਕੇ ਆਏ ਹਾਂ ਕਿ ਜੋ ਮੈਨੂੰ ਮੇਰੀ ਲਾਈਫ ਨੇ ਸਿਖਾਇਆ ਜੋ ਮੇਰੀ ਲਾਈਫ ਦਾ ਕਹਿ ਸਕਦੇ ਹਾਂ ਕਿ ਹੁਣ ਜਿਹਦੇ ਰਾਸਤੇ 'ਤੇ ਮੈਂ ਚੱਲ ਰਹੀ ਹਾਂ ਇੱਕ ਹੀ ਪ੍ਰੋਪਾਗੈਂਡਾ ਹੈ ਕਿ ਡੋਂਟ ਐਵਰ ਕੁਇਟ No matter what the situation is right now, ਤੁਹਾਨੂੰ ਨਹੀਂ ਪਤਾ ਤੁਹਾਡਾ ਕੱਲ੍ਹ ਕੀ ਹੋਣਾ ਆ ਡੋਂਟ ਥਿੰਕ ਅਬਾਊਟ ਕੱਲ੍ਹ ਕੀ ਹੋਇਆ ਸੀ ਯੂ ਨੋ ਆਪਾਂ ਉਦੋਂ ਹੀ ਉਲਝਦੇ ਹਾਂ ਜਦੋਂ ਆਪਾਂ ਇਹਨਾਂ ਚੀਜ਼ਾਂ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਹਾਂ ਵੈਨ ਵੀ ਥਿੰਕ ਅਬਾਊਟ ਅਗੈਨ ਜਿਹੜੀ ਆਪਾਂ ਗੱਲ ਕੀਤੀ ਕਿ ਰੱਬ 'ਤੇ ਛੱਡ ਦਿਉ ਯੂਨੀਵਰਸ 'ਤੇ ਛੱਡ ਦਿਉ ਸਾਰਾ ਕੁਛ ਕਿਉਂਕਿ ਤੁਹਾਡੇ ਕੰਟਰੋਲ 'ਚ ਤਾਂ ਕੁਛ ਵੀ ਨਹੀਂ ਹੈਗਾ ਜਿੰਨਾ ਅਸੀਂ ਉਹਨੂੰ ਆਪਣੇ ਕੰਟਰੋਲ 'ਚ ਕਰਨ ਦੀ ਚੀਜ਼ਾਂ ਨੂੰ ਕੋਸ਼ਿਸ਼ ਕਰਾਂਗੇ ਚੀਜ਼ਾਂ ਓਨੀਆਂ ਉਲਝਦੀਆਂ ਜਾਂਦੀਆਂ ਆ ਅਤੇ No matter, ਜਿੰਨਾ ਮਰਜ਼ੀ ਹਾਰਡ ਟਾਈਮ ਹੈਗਾ ਆ ਯੂ ਜਸਟ ਨੋ ਕਿ ਯੂਨੀਵਰਸ ਹੈਜ਼ ਗੋਟ ਯੂਰ ਬੈਕ ਕਿਤੇ ਨਾ ਕਿਤੇ ਉਹ ਮੈਂ ਤੁਹਾਨੂੰ ਇਹੋ ਜਿਹੀਆਂ ਮੈਰੀਕਲ ਇਗਜ਼ਾਮਪਲਸ ਦੇ ਸਕਦੀ ਹਾਂ ਆਪਣੀ ਲਾਈਫ ਦੀਆਂ ਕਿ ਕਿਤੇ ਨਾ ਕਿਤੇ ਰੱਬ ਨੇ ਤੁਹਾਨੂੰ ਆਪਣਾ ਹੱਥ ਫੜਾਉਣਾ ਉਹ ਫੇਥ ਰੱਖੋ ਆਪਣੇ ਆਪ 'ਚ ਉਹ ਫੇਥ ਰੱਖ ਕੇ ਜਦੋਂ ਤਾਂ ਕੋਈ ਜੇ ਤੁਹਾਡੇ ਤੋਂ ਕੋਈ ਗਲਤੀ ਵੀ ਹੁੰਦੀ ਆ ਨਾ ਉਹ ਗਲਤੀ ਦੇ ਵਿੱਚੋਂ ਇੱਕ ਲੈਸਨ ਸਿੱਖੋ ਇਹ ਨਾ ਆਪਣੇ ਆਪ ਨੂੰ ਇਹ ਨਾ ਕਹੋ ਕਿ ਮੇਰੇ ਤੋਂ ਇਹ ਗਲਤੀ ਹੋ ਗਈ ਐਮ ਕਿਉਂ ਹੋਇਆ ਟੇਕ ਅ ਲੈਸਨ ਆਊਟ ਆਫ ਇਟ ਬਿਕੋਜ਼ ਦੈਟਸ ਨੋਟ ਦੀ ਐਂਡ ਦੇਰ ਇਜ਼ ਅ ਕਹਿੰਦੇ ਨਾ ਫਿਲਮ ਤੋਂ ਵੀ ਬਾਕੀ ਹੈ ਦੇਰ ਯੂ ਹੈਵ ਅ ਗਟ ਅ ਹੋਲ ਲਾਈਫ ਇਨ ਫਰੰਟ ਆਫ ਯੂ ਟੇਕ ਅ ਲੈਸਨ ਆਊਟ ਆਫ ਇਟ ਐਂਡ ਮੂਵ ਫਾਰਵਰਡ ਵਿਦ ਇਟ ਐਂਡ ਦੈਟ ਇਜ਼ ਗੋਨਾ ਮੇਕ ਯੂਰ ਲਾਈਫ ਐਂਡ ਯੂ ਮੇਕ ਯੂ ਅ ਬੈਟਰ ਪਰਸਨ ਅਤੇ ਉਹ ਜਿਹੜੀ ਗਰੋਥ ਐਜ਼ ਅ ਪਰਸਨ ਹੁੰਦੀ ਆਈ ਥਿੰਕ ਅਤੇ ਲਾਈਫ ਦੀ ਜਿਹੜੀ ਤੁਹਾਡੀ ਜਦੋਂ ਲਾਈਫ ਨੂੰ ਐਜ਼ ਅ ਲੈਸਨ ਲੈ ਕੇ ਚੱਲਣਾ ਸ਼ੁਰੂ ਕਰ ਦਿੰਦੇ ਹਾਂ ਤਾਂ ਆਈ ਥਿੰਕ ਯੂ ਬਿਕਮ ਸਟਰੋਂਗਰ ਐਂਡ ਸਟਰੋਂਗਰ ਐਵਰੀ ਡੇ ਥੈਂਕ ਯੂ ਅਰਸ਼ ਥੈਂਕ ਯੂ ਫੋਰ ਹੈਵਿੰਗ ਮੀ ਆਈ ਥਿੰਕ ਇਟ ਵਾਜ਼ ਅ ਅਮੇਜ਼ਿੰਗ ਕਨਵਰਸੇਸ਼ਨ ਵਿਦ ਯੂ ਐਂਡ ਮੈਂ ਟਰਾਈ ਕਰੂੰਗਾ ਇਹੀ ਕਿ ਇੱਦਾਂ ਦੀਆਂ ਸਟੋਰੀਜ਼ ਹੋਰ ਲੈ ਕੇ ਆਈਏ ਬਿਕੋਜ਼ ਨਾਓ ਮੈਂ ਹੁਣੇ ਆਪਾਂ ਗੱਲ ਕਰਦੇ ਤੁਹਾਡੇ ਤੁਹਾਨੂੰ ਮੈਂ ਅਗਲੇ ਸ਼ੂਟ ਦੱਸਦਾ ਪਿਆ ਸੀ ਦੋ ਤਿੰਨ ਆਪਣੇ ਵਿਚ ਇਜ਼ ਅ ਲਿਟਲ ਇਨਫੋਰਮੇਟਿਵ ਬਟ ਉਹ ਇਹ ਨਹੀਂ ਹੈ ਕਿ ਸਿਰਫ ਮੈਂਟਲ ਹੈਲਥ ਨੂੰ ਲੈ ਕੇ ਇਹਨਾਂ ਚੀਜ਼ਾਂ ਨੂੰ ਲੈ ਕੇ ਆ ਰਾਈਟ ਮੈਨੂੰ ਹੁਣ ਇੱਦਾਂ ਲੱਗਦਾ ਕਿ ਨਾਓ ਇਟਸ ਅ ਰਿਸਪੋਂਸੀਬਿਲਟੀ ਆਫ ਐਵਰੀ ਸਿੰਗਲ ਪਰਸਨ ਸੋ ਆਈ ਵਿਲ ਟਰਾਈ ਮੈਂ ਜਿੰਨੀ ਵੱਧ ਤੋਂ ਵੱਧ ਇਸ ਚੀਜ਼ ਦੇ ਵਿੱਚ ਅਵੇਅਰਨੈਸ ਬਣਾਵਾਂ ਆਪਣੇ ਸ਼ੋਅ ਦੇ ਰਾਹੀਂ ਜਾਂ ਕਹਿ ਲਓ ਬਾਕੀ ਹੋਰ ਜਿੰਨੇ ਕੁ ਮੇਰੇ ਲਿੰਕਸ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਉੱਪਰ ਲੈ ਕੇ ਆਵਾਂ ਐਂਡ ਮੈਨੂੰ ਹੁਣ ਆਪਣੇ ਆਪ ਦੇ ਵਿੱਚ ਵੀ ਇਹਨੂੰ ਇਹ ਹੋ ਰਿਹਾ ਕਿ ਯਾਰ ਕਾਫੀ ਕੁਛ ਚੀਜ਼ਾਂ ਹਲੇ ਦੇਰ ਇਜ਼ ਅ ਲੋਟ ਤੁਸੀਂ ਬਾਹਰ ਨਿਕਲੋ ਬਹੁਤ ਕੁਛ ਚੀਜ਼ਾਂ ਇੱਦਾਂ ਦੀਆਂ ਜਿਹੜੀਆਂ ਅਸੀਂ ਹਲੇ ਸਿੱਖਣੀਆਂ ਜਾਂ ਹਲੇ ਅਸੀਂ ਕਹਿ ਲਓ ਹਲੇ ਤਾਂ ਸੁਣ ਹੀ ਰਹੇ ਹਾਂ ਬੇਸਿਕਲੀ ਰਾਈਟ ਹੁਣ ਮੈਂ ਤੁਹਾਡੀ ਐਕਸਪੀਰੀਅੰਸ ਸੁਣਿਆ ਇਟਸ ਅ ਟੋਟਲੀ ਡਿਫਰੈਂਟ ਦੈਨ ਮਾਈ ਰਾਈਟ ਹਰੇਕ ਬੰਦੇ ਦਾ ਆਪਣਾ ਐਕਸਪੀਰੀਅੰਸ ਹਰ ਬੰਦੇ ਤੁਸੀਂ ਕੁਛ ਨਾ ਕੁਛ ਸਿੱਖ ਸਕਦੇ ਹੋ ਹੈਨਾ ਸੋ ਥੈਂਕ ਯੂ ਅਗੇਨ ਥੈਂਕ ਯੂ ਫੋਰ ਦ ਫੋਰ ਟੂਡੇ ਐਂਡ ਅੱਜ ਦਾ ਜਿਹੜਾ ਸ਼ੋਅ ਸੀਗਾ ਅੱਜ ਦਾ ਜਿਹੜਾ ਪੋਡਕਾਸਟ ਸੀ ਮੈਨੂੰ ਇਹਦੀ ਜੀ ਮੈਨੂੰ ਕੰਕਲੂਜਨ ਤਾਂ ਇਹਦਾ ਇੱਦਾਂ ਦਾ ਵਾ ਕਿ ਉਹ ਆਪਣੇ ਆਪ 'ਚ ਇੱਕ ਕੰਕਲੂਜਨ ਹੀ ਆ ਮੈਂਟਲ ਹੈਲਥ ਉਹ ਆਪਣੇ ਆਪ 'ਚ ਇੱਕ ਡੈਫੀਨੇਸ਼ਨ ਆ ਉਹ ਆਪਣੇ ਆਪ ਦੇ ਵਿੱਚ ਕਹਿ ਲਓ ਇੱਕ ਟੋਪਿਕ ਆ ਬਟ ਅਗੇਨ ਜਦੋਂ ਆਪਾਂ ਕਿਸੇ ਦੇ ਐਜ਼ ਅ ਪਰਸਨ ਲਾਈਕ ਕਹਿ ਲਓ ਅਰਸ਼ਦੀਪ ਦੇ ਮੂੰਹ ਜਿੱਦਾਂ ਹੁਣ ਅੱਜ ਸੁਣੀ ਉਹਨਾਂ ਦੀ ਪੂਰੀ ਕਹਾਣੀ ਰਾਈਟ ਉਹ ਜਦੋਂ ਸਟੋਰੀ ਸੁਣਦੇ ਆ ਨਾ ਵੀ ਰਿਲੇਟ ਬਿਕੋਜ਼ ਜਿਹੜੀਆਂ ਚੀਜ਼ਾਂ ਇਹਨਾਂ ਨਾਲ ਹੋਈਆਂ ਹਨ ਉਹ ਮੈਨੂੰ ਲੱਗਦਾ ਹਰੇਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਸਟਰਗਲ ਕੌਣ ਨਹੀਂ ਕਰਦਾ ਯਾਰ ਹਰ ਬੰਦਾ ਸਟਰਗਲ ਕਰਦਾ ਰਾਈਟ ਬਟ ਉਹ ਕਈ ਬੰਦਾ ਕਈ ਸਕਸੈਸ ਤੋਂ ਪਹਿਲਾਂ ਹੀ ਹਾਰ ਮੰਨ ਜਾਂਦੇ ਆ ਕਈ ਸਕਸੈਸ ਨੂੰ ਟੱਚ ਕਰਕੇ ਮੁੜ ਜਾਂਦੇ ਆ ਕਈ ਬੰਦੇ ਸਕਸੈਸਫੁੱਲ ਹੋ ਜਾਂਦੇ ਆ ਹੈ ਨਾ ਸੋ ਦੈਟ ਪਾਥ ਵੀ ਆਲ ਹੈਵ ਟੂ ਤੁਰਨਾ ਨਹੀਂ ਨੱਠਣਾ ਚਾਹੀਦਾ ਸਾਨੂੰ ਕਿਉਂਕਿ ਜੇ ਨੱਠਾਂਗੇ ਤਾਂ ਹੀ ਆਪਣੀ ਸਟਰੈਂਥ ਵਧੂਗੀ ਥੈਂਕ ਯੂ ਅਗੇਨ ਫੋਰ ਵਾਚਿੰਗ